then why should I hire you? Or why should I select and hire you? ਤੇ ਮੈਂ 1.5 ਸੈਕਿੰਡ 2 ਸੈਕਿੰਡ 3 ਸੈਕਿੰਡ ਪੌਜ਼ ਲੈ ਕੇ ਤੇ ਮੈਂ ਉਹਨੂੰ ਰਿਪਲਾਈ ਕੀਤਾ, ਮੈਂ ਡੋਂਟ ਹਾਇਰ, I'm sorry, but don't hire and select me. If you will not hire and select me, then somebody else, somebody better law firms will select me. जब गल करते हैं ना कि हाँ असी बुक्स पढ़ते हैं तो असी बुक्स ते नॉलेज ते प्रैक्टिकल चीज़ बिल्कुल डिफरेंट होती है। अच्छा जी, ਤੁਹਾਨੂੰ ਕਦੀ ਇਦਾਂ ਲੱਗਿਆ ਕਿ ਮੈਂ ਪੁੱਛਾਂ ਤੁਹਾਨੂੰ ਕਿ ਕਦੀ ਰੇਸਿਜ਼ਮ ਜਾਂ ਇਦਾਂ ਕੋਈ ਫੇਸ ਕੀਤਾ ਨਾ? Not at all. Never. अच्छा जी. But for me, I created my position myself. ਅੱਛਾ ਜੀ। ਤੇ ਇਦਾਂ ਦੇ ਕਿਹੜੇ ਪ੍ਰੋਫੈਸ਼ਨਸ ਆ ਤੁਹਾਡੇ ਹਿਸਾਬ ਨਾਲ ਜਿਹੜੇ ਹੁਣ ਕਰੰਟਲੀ ਇਨ ਕੈਨੇਡਾ ਜਾਂ ਇਨ ਸਸਕੈਚੁਅਨ ਡਿਮਾਂਡ 'ਚ ਆ? ਸਾਡੇ ਇੱਥੇ ਨਾ ਆਕੂਪੇਸ਼ਨ ਇਨ ਡਿਮਾਂਡ ਚੱਲਦੀ ਹੈ। ਆਕੂਪੇਸ਼ਨ ਇਨ ਡਿਮਾਂਡ ਕੈਟੇਗਰੀ ਹੈਗੀ, ਸਕਿਲਡ ਕੈਟੇਗਰੀ। ਉਹਦੇ ਵਿੱਚ ਦੇਰ ਆਰ ਨੰਬਰ ਆਫ ਆਕੂਪੇਸ਼ਨਸ। ਸੋ ਇਹ ਕੀ ਕਰਦੇ ਨੇ ਕਿ ਐਵਰੀ ਫਿਊ ਵੀਕਸ ਜਾਂ ਐਵਰੀ ਮੰਥ ਜਾਂ ਮੰਥ ਐਂਡ ਹਾਫ ਦੇ ਇਹ ਨਾ ਇਹਦਾ ਡਰਾ ਕੱਢਦੇ ਹੁੰਦੇ ਆ। ਅਸੀਂ ਐਪਲੀਕੇਸ਼ਨ ਲਗਾਈਆਂ ਸਾਰਿਆਂ ਦੀ ਇਨਵੈਸਟਰਸ ਦੀਆਂ, ਐਂਡ ਦ ਐਪਲੀਕੇਸ਼ਨ ਦੇ ਵਰ ਗਿਵਨ ਵੀਜ਼ਾਸ ਵਿਦਿਨ 3 to 4 days। ਅੱਛਾ ਜੀ। ਅਤੇ ਕਈ ਲੋਕ ਭਾਜੀ ਵੀਜ਼ਾ ਕਰਾ ਕੇ ਵੀ ਆਉਂਦੇ ਨੇ ਵਿਜ਼ਿਟਰ ਵੀਜ਼ਾ 'ਤੇ ਕੈਨੇਡਾ, ਫਿਰ ਉਸ ਤੋਂ ਬਾਅਦ ਉਹ ਕਹਿੰਦੇ ਨੇ ਕਿ ਬਾਏ ਕਿਸੇ ਤਰ੍ਹਾਂ ਸਾਡਾ ਇੱਥੇ ਪਰਮਾਨੈਂਟ ਸਟੇ ਹੋ ਜਾਵੇ। ਹਾਂਜੀ, ਦੇਖੋ ਉਹ ਬਥੇਰੇ ਬੰਦੇ ਇੱਥੇ ਕਰਵਾ ਕੇ ਵਿਜ਼ਿਟਰ ਵੀਜ਼ਾ 'ਤੇ ਆਉਂਦੇ ਨੇ। ਜੋ ਕਈ ਵਾਰੀ ਕੀ ਹੁੰਦਾ ਕਿ ਉਹ ਆ ਕੇ ਉਹਨਾਂ ਦਾ ਮਨ ਚੇਂਜ ਹੋ ਜਾਂਦਾ ਕਿ ਹਾਂਜੀ ਵੀ ਅਸੀਂ ਵਾਪਸ ਵੀ ਜਸਟ ਵਾਂਟ ਟੂ ਗੈਟ ਬੇਸਿਕਲੀ ਵੀ ਵਾਂਟ ਟੂ ਗੈਟ ਸੈਟਲਡ ਅਪ ਇਨ ਕੈਨੇਡਾ। ਹਾਂਜੀ, ਅਤੇ ਜਿਹੜੇ ਆਪਣੇ ਕਹਿੰਦੇ ਆ ਕਈ ਕਿ ਯੂ ਕੈਨ ਗਿਵ ਸੋ ਐਂਡ ਸੋ ਮਨੀ ਟੂ ਗੈਟ LMIA, ਪੇਡ LMIA, ਬੌਟ LMIA। ਹਾਂਜੀ, ਉਹਦੇ ਬਾਰੇ ਥੋੜ੍ਹਾ ਜਿਹਾ ਦੱਸੋ ਕਿ ਇਹ ਦੇਖੋ ਉਹ ਇਲੀਗਲ ਪ੍ਰੈਕਟਿਸ ਆ। ਗਾਈਜ਼ ਅੱਜ ਸਾਡੇ ਨਾਲ ਹੈਗੇ ਆ ਅਤਿੰਦਰ ਉੱਪਲ ਸਿੰਘ ਜੀ। ਇਹ ਸੈਸਕਟੂਨ ਦੇ ਵਿੱਚ ਬਹੁਤ ਹੀ ਮਸ਼ਹੂਰ ਵਕੀਲ ਨੇ, ਪੂਰੇ ਸਸਕੈਚੁਅਨ ਦੇ ਵਿੱਚ ਪੂਰੇ ਬਹੁਤ ਮਸ਼ਹੂਰ ਵਕੀਲ ਨੇ, ਕਾਫੀ ਜ਼ਿਆਦਾ ਪ੍ਰੋਗਰੈਸ ਵੀ ਕਰ ਰਹੇ ਨੇ ਅਤੇ 5 ਸਾਲ ਲਗਾਤਾਰ ਇਹਨਾਂ ਨੂੰ ਬੈਸਟ ਇਮੀਗ੍ਰੇਸ਼ਨ ਲਾਇਰ ਦਾ ਅਵਾਰਡ ਵੀ ਮਿਲਿਆ ਹੋਇਆ। ਮੈਂ ਬਾਅਦ 'ਚ ਭਾਵੇਂ ਫੋਟੋ ਵੀ ਪਾ ਦਾਂਗਾ। ਅਤੇ ਸਾਡੇ ਨਾਲ ਹੀ ਬੈਠੇ ਹੋਏ ਨੇ, ਤਾਂ ਅੱਜ ਇਹਨਾਂ ਨਾਲ ਆਪਾਂ ਗੁਫ਼ਤਗੂ ਕਰਾਂਗੇ, ਕਾਫੀ ਜ਼ਿਆਦਾ ਇਹਨਾਂ ਨਾਲ ਗੱਲਾਂ ਵੀ ਕਰਾਂਗੇ ਅਤੇ ਇਹਨਾਂ ਨੂੰ ਪੁੱਛਾਂਗੇ ਇਹਨਾਂ ਦਾ ਐਕਸਪੀਰੀਅੰਸ ਕਿੱਦਾਂ ਦਾ ਰਿਹਾ। ਇਹ ਮੈਨੂੰ ਪਤਾ ਕਿਉਂਕਿ ਇਹਨਾਂ ਦੀ ਜਰਨੀ ਕਾਫੀ ਜ਼ਿਆਦਾ ਹੈਲਪਫੁਲ ਹੋਣ ਵਾਲੀ ਹੈ, ਕਾਫੀ ਜ਼ਿਆਦਾ ਲੋਕਾਂ ਲਈ, ਖਾਸ ਕਰਕੇ ਆਪਣੇ ਪੰਜਾਬੀ ਲੋਕਾਂ ਲਈ ਬਹੁਤ ਜ਼ਿਆਦਾ ਇੰਸਪਾਇਰਿੰਗ ਵੀ ਹੋਵੇਗੀ। ਅਤੇ ਵੈਲਕਮ ਭਾਅ ਜੀ। ਥੈਂਕਸ ਅ ਲੋਟ। ਹਾਂਜੀ, ਥੈਂਕ ਯੂ ਜੀ। ਸੇਮ ਮੈਨੂੰ ਵੀ ਕਾਫੀ ਜ਼ਿਆਦਾ ਵਧੀਆ ਲੱਗ ਰਿਹਾ। ਮੈਂ ਕਾਫੀ ਜ਼ਿਆਦਾ ਐਕਸਾਈਟਡ ਸੀਗਾ ਇਹ ਪੋਡਕਾਸਟ ਦੇ ਲਈ ਤੁਹਾਡੇ ਨਾਲ, ਕਿਉਂਕਿ ਜਿਵੇਂ ਮੈਂ ਕਿਹਾ ਕਿ 5 ਸਾਲ ਤੁਹਾਨੂੰ ਲਗਾਤਾਰ ਬੈਸਟ ਇਮੀਗ੍ਰੇਸ਼ਨ ਲਾਇਰ ਦਾ ਅਵਾਰਡ ਮਿਲਿਆ 2016, 17, 18, 19 ਅਤੇ ਉਹ ਇੱਥੇ ਅਵਾਰਡਸ ਹੈਗੇ ਵੀ ਆ। ਮੈਂ ਬਸ ਇਸ ਵੀਡੀਓ ਵਿੱਚ ਉਸ ਤੋਂ ਬਾਅਦ ਸਭ ਲਗਾਤਾਰ ਕੰਟੀਨਿਊ ਕਰ ਰਹੇ ਸੀ। ਹਾਂਜੀ, ਅਤੇ ਭਾਜੀ ਹੁਣੀ ਹੁਣ ਕਰੰਟਲੀ ਕੈਲਗਰੀ ਦੇ ਵਿੱਚ ਵੀ ਆਪਣੀ ਪ੍ਰੈਜ਼ੈਂਸ ਲੈ ਕੇ ਆ ਚੁੱਕੇ ਨੇ, ਸੈਸਕਟੂਨ ਦੇ ਸਸਕੈਚੁਅਨ ਦੇ ਵਿੱਚ, ਅਤੇ ਐਲਬਰਟਾ ਵਾਲੇ ਵੀ ਤਿਆਰ ਹੋ ਜਾਣ ਕਿ ਬੈਸਟ ਇਮੀਗ੍ਰੇਸ਼ਨ ਸਰਵਿਸ ਉਹਨਾਂ ਨੂੰ ਮਿਲਣ ਵਾਲੀ ਹੈ। ਹੋਰ ਵੀ ਅਗਰ ਲਾਅ ਦੀ ਕੁਐਰੀਜ਼ ਉਹ ਵੀ ਮਿਲਣਗੀ, ਬਟ ਸਭ ਤੋਂ ਪਹਿਲਾਂ ਭਾਜੀ ਨਾਲ ਆਪਾਂ ਗੱਲ ਕਰਦੇ ਹਾਂ ਉਹਨਾਂ ਦੇ ਥੋੜ੍ਹੇ ਜਿਹੇ ਬੈਕਗਰਾਊਂਡ ਬਾਰੇ ਕਿ ਭਾਜੀ ਤੁਸੀਂ ਲਾਅ ਦੀ ਡਿਗਰੀ ਕੀਤੀ GNDU ਦੇ ਵਿੱਚ। ਅਸੀਂ ਲਾਅ, ਮੈਂ ਮੇਰੇ ਫਰੈਂਡ ਦੇਖੋ ਵੀ ਲਾਅਰਸ ਨੇ ਇੱਥੇ, ਕੋਈ ਐਡਮਿੰਟਨ 'ਚ, ਕੋਈ ਕੈਲਗਰੀ 'ਚ, ਕੋਈ ਟੋਰਾਂਟੋ। ਫਿਰ ਮੈਂ ਆਪਣੀ ਲਾਅ ਕੀਤੀ ਸੀਗੀ 2004 ਤੋਂ 2009 ਦੇ ਵਿੱਚ। ਸਾਡਾ ਉੱਥੇ ਕਾਲਜ ਦਾ ਨਾਮ ਸੀਗਾ ਸਕੂਲ ਆਫ ਲੀਗਲ ਸਟੱਡੀਜ਼, ਅਤੇ ਉਹ GNDU ਦੇ ਅੰਡਰ GNDU ਦਾ ਰੀਜਨਲ ਕੈਂਪਸ ਸੀਗਾ। ਮੈਂ ਉੱਥੋਂ ਲਾਅ ਕੀਤੀ ਸੀ ਉਸ ਟਾਈਮ। ਅੱਛਾ ਜੀ। ਹਾਂਜੀ, ਅਤੇ ਉਹ ਤੁਸੀਂ ਜਦੋਂ ਲਾਅ ਉੱਥੇ ਕੀਤੀ ਅਤੇ ਉਹਦਾ ਐਕਸਪੀਰੀਅੰਸ ਕਿੱਦਾਂ ਦਾ ਰਿਹਾ ਤੁਹਾਡਾ? ਲਾਅ ਦਾ ਐਕਸਪੀਰੀਅੰਸ ਕਾਫੀ ਅੱਛਾ ਸੀਗਾ ਸਾਡਾ। ਐਜ਼ ਯੂਜੂਅਲ ਇਟ ਵਾਜ਼ ਅ ਵੈਰੀ ਨਾਈਸ ਸਟੱਡੀ ਸੀਗੀ, ਐਂਡ ਉਹ ਕਾਲਜ ਦਾ ਟਾਈਮ ਤਾਂ ਬਿਲਕੁਲ ਡਿਫਰੈਂਟ ਹੀ ਹੁੰਦਾ। ਰਾਈਟ, ਸੋ ਉਹਦੇ ਵਿੱਚ ਉਹਦਾ ਤੁਸੀਂ ਕੋਈ ਕੰਪੈਰੀਜ਼ਨ ਨਹੀਂ ਕਰ ਸਕਦੇ। ਇਟ ਵਾਜ਼ ਅ ਵੈਰੀ ਗੁੱਡ ਟੈਨਿਓਰ ਆਫ ਲਾਈਫ ਵਿਚ ਵੀ ਹੈਡ ਇਟ ਇਨ GNDU over there। ਅੱਛਾ ਜੀ। ਔਰ ਜੋ ਉਸ ਟਾਈਮ 'ਤੇ ਪੰਜਾਬ ਦੀ ਐਂਟਰੈਂਸ ਟੈਸਟ ਦੇ ਵਿੱਚ ਜਿਸ ਕਾਲਜ ਵਾਸ 2009-4 ਦੇ, ਹਾਂ 2004 ਦੇ ਵਿੱਚ, 2003, 2004 ਉਹਦੇ ਜਿਹੜੇ ਸਭ ਤੋਂ ਜ਼ਿਆਦਾ ਜਿਹੜੇ ਕਾਫੀ ਹਾਈ ਰੈਂਕ ਹੁੰਦੇ ਸੀਗੇ, ਅਤੇ ਉਹ ਇੱਥੇ ਕਾਲਜ ਜਾਂਦੇ ਹੁੰਦੇ ਸੀਗੇ 2004, 2004 ਤੋਂ। ਅਤੇ ਇਹ ਡਾਕਟਰ ਦਲਜੀਤ ਸਿੰਘ ਦੇ ਅੰਡਰ ਸੀਗਾ ਉਸ ਟਾਈਮ 'ਤੇ ਕਾਲਜ। ਸੋ
It was one of the top-notch colleges, ਨਾਮ School of Legal Studies. ਅੱਛਾ ਜੀ And ਓਕੇ ਤੇ ਫਿਰ ਉਸ ਤੋਂ ਬਾਅਦ ਤੁਹਾਡਾ ਕੈਨੇਡਾ ਆਉਣ ਦਾ ਕਿਵੇਂ ਪਲਾਨ ਉਹ ਤਾਂ it was unplanned. It was never planned. I never wanted to come to Canada. I wanted to ਮੇਰਾ ਆਪਣਾ ਇਹ ਸੀਗਾ ਕਿ ਹੁਣ ਜੋ ਸਾਡੇ ਨਾਲ ਦੇ ਬਹੁਤ ਕੋਈ ਜੱਜ ਹੈ, ਕੋਈ IAS ਹੈ, ਕੋਈ ਫੌਜ ਦੇ ਵਿੱਚ ਨੇ, ਕੋਈ IPS ਅਫਸਰ ਹੈਗੇ ਨੇ, ਹੈ ਨਾ, ਜਾਂ ਔਰ ਕੋਈ ਨਾਂ ਦੇ ਵਕੀਲ ਵੀ ਹੈਗੇ ਨੇ ਇੱਥੇ। ਸਾਡਾ ਕਦੀ ਵੀ ਪਲਾਨ ਸੀਗਾ ਹੀ ਨਹੀਂ ਉਰੇ। ਮੇਰਾ ਪਲਾਨ ਕਦੀ ਨਹੀਂ ਸੀਗਾ। ਸੋ ਇਟ ਵਾਸ ਜਸਟ ਅਨਪਲੈਨਡ ਥਿੰਗ। ਜਦੋਂ ਅਸੀਂ ਜਦੋਂ ਲਾਅ ਖਤਮ ਹੋਣ ਵਾਲੀ ਸੀਗੀ, ਉਹਦੇ ਕਿਤੇ ਮੇਰੇ ਫਾਦਰ ਸਾਹਿਬ ਆਰਮੀ ਅਫਸਰ ਨੇ, ਸੋ ਪੋਸਟਡ ਸੀਗੇ ਉੱਥੇ ਚੰਡੀਗੜ੍ਹ 'ਚ, ਅਤੇ ਉਹਨਾਂ ਨੇ ਹੀ ਜਸਟ ਟੋਲਡ ਮੀ ਦੈਟ ਯੂ ਨੋ ਵਾਈ ਡੋਂਟ ਵੀ ਅਸੀਂ ਇੱਥੇ ਕੋਈ ਸੈਮੀਨਾਰ ਲੱਗਾ ਹੋਇਆ ਆਪਾਂ ਹੋਟਲ ਤਾਜ ਦੇ ਵਿੱਚ, ਹੈ ਨਾ, ਅਤੇ ਆਪਾਂ ਉੱਥੇ ਜਾ ਕੇ ਆਈਏ। ਅਤੇ ਉੱਥੇ ਗਏ, ਉਹਨਾਂ ਨੇ ਪਤਾ ਨਹੀਂ ਔਨ ਦਾ ਸਪੋਟ ਐਡਮਿਸ਼ਨ ਕਰਤੀ। ਅਤੇ ਦੈਨ ਹੁਣ ਐਡਮਿਸ਼ਨ ਇਨਟੂ ਕਾਲਜ ਇਨ ਕੈਨੇਡਾ। ਓਕੇ ਸੋ ਯੂਸਾਸ 'ਚ ਕੀਤੀ ਸੀ ਉਹਨਾਂ ਨੇ? ਨਹੀਂ, ਯੂਸਾਸ 'ਚ ਕੀਤੀ ਸੀ। ਉੱਥੇ ਟੋਰਾਂਟੋ 'ਚ ਕਾਲਜ ਸੀਗੇ, ਤਾਂ ਉਹਨਾਂ ਦੇ ਵਿੱਚ ਜਸਟ ਇੱਕ ਪੋਸਟ ਗ੍ਰੈਡ ਕੋਰਸ ਦੇ ਵਿੱਚ ਕੀਤੀ ਸੀ। ਅੱਛਾ ਜੀ। ਸੋ ਪੈਂਡਿੰਗ ਵਾਜ਼ ਉੱਥੇ ਐਡਮਿਸ਼ਨ ਰਾਈਟ ਅਵੇ ਕਰਤੀ, ਬਿਕੋਜ਼ ਜਦੋਂ ਮੈਂ ਸੋਚਿਆ ਹੀ ਨਹੀਂ ਸੀ ਇੱਥੇ ਆਉਣ ਦਾ, ਤਾਂ ਆਇਲਸ ਕੁਛ ਨਹੀਂ ਕੀਤਾ ਹੁੰਦਾ ਸੀ ਉਸ ਟਾਈਮ 'ਤੇ। ਸੋ ਅਸੀਂ ਐਂਡ ਦੈਨ ਕੰਸੀਡਰਿੰਗ ਆਲ ਦੋਜ਼ ਥਿੰਗਸ, ਮੈਂ ਫਿਰ ਉਹੀ ਗੱਲ ਐਗਜ਼ੈਕਟਲੀ ਕਿ ਜਦੋਂ ਪਲਾਨ ਹੀ ਨਹੀਂ ਹੈਗਾ ਸੀਗਾ ਜਾਣ ਦਾ, ਕਿਸੇ ਸੋਚਿਆ ਹੀ ਨਹੀਂ ਸੀਗਾ, ਵੀ ਜਸਟ ਉਹ ਆਇਲਸ ਦੀ ਤਿਆਰੀ ਵੀ ਕੋਈ ਨਹੀਂ ਕੀਤੀ ਸੀ। ਤੁਹਾਡੇ ਲਈ ਤਾਂ ਕਾਫੀ ਈਜ਼ੀ ਹੋਣੀ ਸੀ ਸਾਡੇ। ਹਾਂਜੀ, ਉਹ ਕੋਈ ਐਡੀ ਵੱਡੀ ਗੱਲ ਹੈ ਨਹੀਂ ਸੀ, ਬਟ ਉਹ ਇੱਕ ਪ੍ਰੋਸੀਜਰ ਹੁੰਦਾ ਨਾ, ਕਿ ਤੁਹਾਨੂੰ ਪਤਾ ਹੋਣਾ ਚਾਹੀਦਾ ਵੀ ਸਪੀਕਿੰਗ ਕੀ ਹੈਗੀ ਹੈ। ਇਟ ਵਾਜ਼ ਆਲ ਨਿਊ ਥਿੰਗ ਫॉर ਅਸ। ਅਤੇ ਮੈਂ ਜੇ ਦਿੱਤਾ ਐਂਡ ਉਹ ਵੀ ਸਕੋਰ, ਐਡਮਿਸ਼ਨ ਹੋ ਗਈ ਸੀਗੀ, ਐਂਡ ਫਿਰ ਕਾਲਜ ਦੇ ਲਾਸਟ ਈਅਰ ਦੇ ਪੇਪਰ ਸੀਗੇ, ਉਹ ਚੱਲਦੇ ਪਏ ਸੀਗੇ, ਐਂਡ ਦੈਨ ਅਸੀਂ ਲਾ ਕੇ ਆਇਲਸ ਐਗਜ਼ਾਮ ਦੇ ਲਈਏ, ਐਗਜ਼ਾਮ ਦਾ ਐਗਜ਼ਾਮ ਵੀ ਹੋ ਗਿਆ। ਹਾਂਜੀ। ਆਇਲਸ ਦਾ ਐਗਜ਼ਾਮ ਵਿੱਚ ਵੀ ਵਧੀਆ ਨੰਬਰ ਆ ਗਏ। ਐਨੀ ਹਾਊ ਵੈਨ ਜਦੋਂ ਸਭ ਕੁਛ ਹੋ ਗਿਆ, ਅਤੇ ਦੈਨ ਐਡਮਿਸ਼ਨ ਵਾਜ਼ ਫਾਈਨਲਾਈਜ਼ਡ। ਅੱਛਾ ਜੀ। ਦੈਨ ਕਹਿੰਦੇ ਦੈਨ ਦੇ ਸੈਡ ਕਿ ਦੇਰ ਵਾਜ਼ ਜਦੋਂ ਵੀਜ਼ੇ ਦੀ ਫਾਈਲ ਲਈ 99% ਦੇ ਲੋਕਾਂ ਦੀ ਤਾਂ ਚਲੋ ਆ ਗਈ ਵੀਜ਼ਾ ਅਪਰੂਵ ਹੋ ਕੇ, ਹੈ ਨਾ। ਸਾਡੇ ਮੇਰੇ ਵਾਰੀ ਇੰਟਰਵਿਊ ਆ ਗਈ। ਅੱਛਾ। ਸੋ ਜਦੋਂ ਉਹ ਇੰਟਰਵਿਊ ਆਈ, ਅਤੇ ਇੰਟਰਵਿਊ ਦੇ ਵਿੱਚ ਹੈ ਨਾ 10-15 ਬੰਦੇ ਬੈਠੇ ਹੋਏ ਸੀਗੇ, ਅਤੇ ਵੈਨ ਆਈ ਵੈਂਟ ਓਵਰ, ਕੋਈ ਡਾਕਟਰ ਸੀ, ਕੋਈ ਕੁਛ ਸੀ, ਹੈ ਨਾ, ਅਤੇ ਵੈਨ ਆਈ ਵੈਂਟ ਓਵਰ ਦੇਅਰ, ਉਹਨਾਂ ਨੇ ਕੁਐਸਚਨ ਪੁੱਛਣਾ ਸ਼ੁਰੂ ਕਰਤੇ ਵੀ ਤੁਸੀਂ ਯੂ ਆਰ ਲਾਇਰ ਇਨ ਇੰਡੀਆ, ਐਂਡ ਵਾਈ ਡੂ ਯੂ ਵਾਂਟ ਟੂ ਗੋ, ਐਂਡ ਆਲ ਦੋਜ਼ ਥਿੰਗਸ, ਕੁਐਸਚਨ ਸ਼ੁਰੂ ਹੋ ਗਏ। ਹਾਊਐਵਰ ਐਟ ਦ ਐਂਡ ਦੇ ਵਰ ਸੈਟਿਸਫਾਈਡ, ਐਂਡ ਆਊਟ ਆਫ 10 to 12 ਪੀਪਲ, ਸਾਡੇ ਸਾਰਿਆਂ 'ਚੋਂ ਮੈਨੂੰ ਲੱਗਦਾ 2 ਬੰਦਿਆਂ ਦਾ ਹੀ ਲੱਗਾ ਸੀ ਉਸ ਟਾਈਮ। ਜਦੋਂ ਉਹਨਾਂ 'ਚ ਮੈਂ ਸੀਗਾ, ਅਤੇ ਜਦੋਂ ਵੀਜ਼ਾ ਲੱਗਾ, ਜਦੋਂ ਫਾਈਨਲਾਈਜ਼ ਹੋ ਗਿਆ, ਉਦੋਂ ਟੈਨਸ਼ਨ ਹੋ ਗਈ, ਹੁਣ ਕੀ ਕਰ, ਹੁਣ ਤਾਂ ਜਾਣਾ ਪੈਣਾ। ਸੋ ਅੰਟਲ ਦੈਟ ਟਾਈਮ ਇਟ ਵਾਜ਼ ਆਲ ਅ ਜਰਨੀ which was ਕਿ ਉਹ ਆਹ ਚੀਜ਼ ਹੋ ਗਈ ਤਾਂ ਹੋ ਗਈ, ਆਹ ਚੀਜ਼ ਹੋ ਗਈ ਤਾਂ ਹੋ ਗਈ, and then it was a surprise. ਅੱਛਾ ਜੀ। However, then I basically thought ਕਿ ਮੈਂ ਦੇਖਾਂਗਾ ਜਾ ਕੇ, ਜੇ ਲੱਗਿਆ ਠੀਕ, ਨਹੀਂ ਤਾਂ I'll come back and prepare for either civil services ਜਾਂ judiciary ਵਾਸਤੇ, ਜਾਂ prepare ਕਰਾਂਗੇ ਆਪਣੇ ਆਪ ਨੂੰ। So this was what was planned, and it was just ਸੋਚਿਆ ਇਹ ਸੀਗਾ ਕਿ ਜੇ ਨਹੀਂ ਠੀਕ ਲੱਗਾ ਤੇ ਟਾਈਮ ਵੇਸਟ ਨਹੀਂ, ਵਾਪਸ ਆ ਜਾਣਾ। ਅੱਛਾ ਜੀ। ਸੋ ਐਂਡ ਵੀ ਡੋਂਟ ਅਸੀਂ ਇਹ ਕੋਈ ਉਹ ਪਲਾਨ ਨਹੀਂ ਸੀਗਾ ਕਦੀ ਵੀ ਕਿ ਹਾਂ ਬਾਹਰ ਹੀ ਜਾਣਾ। ਸੋ ਦਿਸ ਵਾਜ਼ ਆਲ ਜਰਨੀ। ਵਿੱਚ ਮੇਰੇ ਫਰੈਂਡ ਸੀਗੇ ਅਮਰਿੰਦਰ, ਉਹਦਾ ਬੜਾ ਹੱਥ ਸੀਗਾ ਇਹ ਸਾਰੇ ਕੰਮ ਦੇ ਵਿੱਚ। ਸੋ ਰਾਈਟ ਨਾਓ ਸੋ ਹੀ ਇਜ਼ ਇਨ ਟੋਰਾਂਟੋ ਐਸ ਵੈਲ। ਸੋ ਅਸੀਂ ਉਸ ਚੱਕਰ ਦੇ ਵਿੱਚ। ਅੱਛਾ ਜੀ। ਤੇ ਤੁਸੀਂ ਦੱਸਿਆ ਕਿ ਤੁਹਾਡੀ ਫਾਦਰ ਜੀ ਆਰਮੀ 'ਚ ਸੀਗੇ, ਤੇ ਤੁਹਾਡੀ ਆਰਮੀ ਅਪਬ੍ਰਿੰਗਿੰਗ ਤੋਂ ਤੁਸੀਂ ਲਾਇਰ ਵਿੱਚ ਕਿਵੇਂ, ਤੁਹਾਡਾ ਇੰਟਰਸਟ ਹੀ ਸ਼ੁਰੂ ਤੋਂ ਸੀਗਾ? ਮੇਰਾ ਇੰਟਰਸਟ ਵੈਸੇ ਤਾਂ ਦਿਲੋਂ ਤਾਂ ਸੀਗਾ ਕਿ ਆਪਾਂ ਫੌਜ ਹੀ ਜੁਆਇਨ ਕਰਾਂਗਾ। ਅੱਛਾ ਜੀ। ਸੋ ਬਟ ਇਵੈਂਚੁਅਲੀ ਤੁਸੀਂ ਇਹ ਕਹਿ ਲਓ ਕਿ ਅਸੀਂ ਛੋਟੇ ਹੁੰਦੇ ਤਾਂ ਅੰਟਲ ਆਈ ਡਿਡ ਮਾਈ ਲਾਅ, ਅਸੀਂ ਫੌਜੀ ਲਾਈਫ ਹੀ ਦੇਖੀ ਸੀ। ਠੀਕ ਹੈ। ਸੋ ਹੁਣ
it was ਕਿ ਹੁਣ ਰਹਿੰਦੀ ਹੁੰਦੀ ਵੀ ਉੱਥੇ ਹੀ ਕਰਨੀ ਹੈ then it was one of the biggest question and then ਮੇਰੇ ਕੁਛ ਨਾਲ ਦੇ friends ਵੀ ਸੀਗੇ ਜਿਹੜੇ dad ਤੋਂ influence ਹੋ ਗਿਆ ਉਹਦਾ help ਲੈ ਕੇ and then they joined army as well. So but it was in the back of my mind. ਅੱਛਾ ਜੀ। But this was never in back of my mind. ਅੱਛਾ ਜੀ, ਇਹ ਅਨਡਿਸਾਈਡਡ unplanned, undecided. ਜਿਵੇਂ ਬਾਬਾ ਜੀ ਨੇ ਹਾਂਜੀ ਜਿਵੇਂ ਹੋਇਆ ਹਾਂਜੀ ਕਰਮਾਂ ਚ ਲਿਖਿਆ ਸੀਗਾ ਤੁਹਾਡੇ ਕੈਨੇਡਾ ਆਉਣਾ। ਹਾਂਜੀ ਇਹ ਕਹਿ ਸਕਦੇ। ਫਿਰ ਤੁਸੀਂ ਕੈਨੇਡਾ ਦੇ ਵਿੱਚ ਯੂਨੀਵਰਸਿਟੀ ਆਫ ਸਸਕੈਚੁਅਨ ਕਿਵੇਂ ਆਏ? ਤੁਸੀਂ ਕਾਲਜ ਵਿੱਚ? ਓਕੇ ਸੋ ਬੇਸਿਕਲੀ ਮੈਂ ਆਇਆ ਟੋਰਾਂਟੋ ਆ ਕੇ ਟੋਰਾਂਟੋ ਤੋਂ ਫਿਰ ਉੱਥੇ ਛੋਟਾ ਜਿਹਾ ਕੋਰਸ ਕਰਕੇ ਉਸ ਤੋਂ ਬਾਅਦ ਆਈ ਕੇਮ ਟੂ ਸਸਕੈਚੁਅਨ ਦੇ ਵਿੱਚ ਅਸੀਂ ਚੈਲੰਜ ਐਗਜ਼ਾਮਸ ਹੁੰਦੇ ਨੇ ਲਾਅ ਦੇ ਉਹ ਚੈਲੰਜ ਐਗਜ਼ਾਮਸ ਮੇਰੇ ਕਲੀਅਰਡ ਸੀਗੇ। ਅੱਛਾ ਜੀ ਆਲਰੇਡੀ, ਕਿਉਂਕਿ ਉਹ ਬਹੁਤ ਜ਼ਿਆਦਾ ਮੁਸ਼ਕਿਲ ਮੰਨਿਆ ਜਾਂਦਾ ਹੈ। ਹਾਂਜੀ ਉਹ ਮੇਰੇ 3 ਕਲੀਅਰਡ ਸੀਗੇ, ਇੱਕ ਫੋਰਥ ਵੀ ਕਲੀਅਰ ਹੋ ਜਾਣਾ ਸੀਗਾ ਬਟ ਹਾਊਐਵਰ ਉਹ ਮੈਂ ਚਾਹਿਆ ਕਿ ਆਈ ਜਸਟ ਵਾਂਟ ਟੂ ਹੈਵ ਮੈਂ ਯੂਨੀਵਰਸਿਟੀ ਆਫ ਸਸਕੈਚੁਅਨ ਦੇ ਵਿੱਚ ਕਾਲਜ ਆਫ ਲਾਅ ਦੇਖਣਾ ਚਾਹੁੰਦਾ ਸੀਗਾ। ਅੱਛਾ ਜੀ ਐਕਸਪੀਰੀਅੰਸ ਲੈਣਾ ਚਾਹੁੰਦਾ ਸੀ। ਸੋ ਉਹਦੇ ਵਾਸਤੇ ਦੈਟ ਵਾਜ਼ ਵੈਰੀ ਮਤਲਬ ਉਹ ਐਡਮਿਸ਼ਨ ਵਾਜ਼ very challenging. However, I got an admission just for one course. ਅੱਛਾ ਜੀ। ਸੋ ਉਹ ਜਿਹੜੇ ਇੱਕ ਕੋਰਸ ਸੀਗਾ ਉਹਦੀ ਐਡਮਿਸ਼ਨ ਮੈਂ ਇੱਥੇ ਲਈ ਸੀਗੀ ਐਂਡ ਦੈਨ ਉਹ ਕੋਰਸ ਮੈਂ ਇੱਥੇ ਕੰਪਲੀਟ ਕੀਤਾ ਸੀ। ਓਵਰਆਲ ਬਾਕੀ ਸਾਰੇ ਮੇਰੇ ਚੈਲੰਜ ਐਗਜ਼ਾਮਸ ਹੀ ਸੀਗੇ। ਸੋ ਥੋੜ੍ਹਾ ਜਿਹਾ ਚੈਲੰਜ ਐਗਜ਼ਾਮਸ ਬਾਰੇ ਦੱਸੋ। ਸੋ ਇੱਥੇ ਲਾਇਰਸ ਵਾਸਤੇ ਚੈਲੰਜ ਐਗਜ਼ਾਮਸ ਹੁੰਦੇ ਨੇ, ਜਿਵੇਂ ਹਰ ਇੱਕ ਪ੍ਰੋਫੈਸ਼ਨ ਵਾਸਤੇ ਹੁੰਦਾ, ਮੈਡੀਕਲ ਵਾਸਤੇ ਅਲੱਗ ਹੁੰਦਾ, ਲਾਅ ਵਾਸਤੇ ਅਲੱਗ ਹੁੰਦਾ, ਅਕਾਊਂਟਿੰਗ ਵਾਸਤੇ ਅਲੱਗ ਹੁੰਦਾ, ਇੰਜੀਨੀਅਰਿੰਗ ਵਾਸਤੇ ਅਲੱਗ ਹੁੰਦਾ। ਉਵੇਂ ਸਾਰੇ ਲਾਅ ਪ੍ਰੋਫੈਸ਼ਨ ਵਾਸਤੇ ਇੱਥੇ ਨੈਸ਼ਨਲ ਕਮੇਟੀ ਆਫ ਐਕਰਡੀਟੇਸ਼ਨ ਹੈਗੀ ਅਤੇ ਉਹਦੇ ਚੈਲੰਜ ਐਗਜ਼ਾਮਸ ਹੁੰਦੇ ਨੇ। ਸੋ ਉਹ ਚੈਲੰਜ ਐਗਜ਼ਾਮਸ ਦੇ ਅਕੋਰਡਿੰਗਲੀ ਹੁੰਦਾ ਕੀ ਹੈ ਕਿ ਅਸੀਂ ਉਹ ਐਗਜ਼ਾਮ ਸਭ ਤੋਂ ਪਹਿਲਾਂ ਤੁਸੀਂ ਆਪਣੀ ਡਿਗਰੀਜ਼ ਅਸੈਸ ਕਰਵਾਉਂਦੇ ਹੋ ਵੈਦਰ ਦੈਟ ਡਿਗਰੀ ਇਜ਼ ਅਪ ਟੂ ਦਾ ਮਾਰਕ ਇੰਡੀਆ ਵਾਲੀ। ਹਾਂਜੀ ਸੋ ਉਹ ਉਸ ਤੋਂ ਬਾਅਦ ਤੁਸੀਂ ਜੋ ਇਹ ਕਰਨ ਤੋਂ ਬਾਅਦ ਫਿਰ ਤੁਸੀਂ ਉਹ ਐਗਜ਼ਾਮਸ ਫਿਰ ਤੁਹਾਨੂੰ ਉਹ ਨੈਸ਼ਨਲ ਕਮੇਟੀ ਆਫ ਐਕਰਡੀਟੇਸ਼ਨ ਐਗਜ਼ਾਮਸ ਅਲਾਟ ਕਰਦੀ ਹੈ। ਅੱਛਾ ਜੀ। ਅਤੇ ਉਹ ਉਹਦੇ ਅਕੋਰਡਿੰਗਲੀ ਫਿਰ ਤੁਸੀਂ ਐਗਜ਼ਾਮਸ ਤੁਸੀਂ ਚੈਲੰਜ ਐਗਜ਼ਾਮਸ ਦੇਣੇ ਹੁੰਦੇ ਨੇ। ਉਹਦੇ ਵੀ 2 ਪ੍ਰੋਸੀਜਰ ਹੁੰਦੇ ਨੇ, ਇੱਕ ਤਾਂ ਹੈਗਾ ਕਿ ਚੈਲੰਜ ਐਗਜ਼ਾਮਸ ਆਪ ਦੇ ਦਿਓ, ਦੂਜਾ ਹੁੰਦਾ ਹੈ ਕਿ ਯੂ ਕੈਨ ਗੋ ਟੂ ਯੂਨੀਵਰਸਿਟੀ ਇਨ ਟੋਰਾਂਟੋ, ਉੱਥੇ ਹੈਗੀਆਂ ਨੇ, ਤੁਸੀਂ ਉੱਥੇ ਐਡਮਿਸ਼ਨ ਲੈ ਕੇ ਤੁਸੀਂ ਉਹ ਕਲੀਅਰ ਕਰ ਸਕਦੇ। ਅੱਛਾ ਜੀ। ਤੇ ਜਿਹੜੇ ਚੈਲੰਜ ਐਗਜ਼ਾਮ ਆ ਇਹ ਸਾਰੇ ਮਤਲਬ ਕਿਹੜੇ ਏਰੀਆਜ਼ ਨੂੰ ਕਵਰ ਕਰਦੇ ਨੇ ਲਾਅ ਦੇ? ਇਹ ਅਲੱਗ-ਅਲੱਗ ਡਿਫਰੈਂਟ ਚੀਜ਼ਾਂ ਨੇ, ਜਿਵੇਂ ਟੂ ਬੀ ਵੈਰੀ ਮਚ ਫਰੈਂਕ ਦੇਰ 20 ਚੈਲੰਜ ਐਗਜ਼ਾਮਸ। ਅੱਛਾ ਜੀ। 20 ਜਾਂ 25 ਹੈਵ ਨੋ ਆਈਡੀਆ। ਸੋ ਉਹਦੇ ਵਿੱਚ 5-6 ਤਾਂ 5 ਇਸ ਟਾਈਮ 'ਤੇ 5 ਉਹ ਤਾਂ ਮੈਂਡੇਟਰੀ ਨੇ। ਉਸ ਤੋਂ ਇਲਾਵਾ ਕਈਆਂ ਦੇ ਕਿਸੇ 'ਚ ਮਾਰਕਸ ਘੱਟ ਹੋਣ ਜਾਂ ਕੁਛ ਹੋਣ, ਦੇ ਵਾਂਟ ਕਿ ਉਹ ਕੈਂਡੀਡੇਟ ਨੂੰ ਉਹ ਐਗਜ਼ਾਮ ਐਕਸਟਰਾ ਦੇਣਾ ਪੈਣਾ। ਸੋ ਲੋਕਾਂ ਦੇ 7-7 8-8 ਵੀ ਆਉਂਦੇ ਨੇ ਅਤੇ ਜਿਹੜੇ 5 ਆ ਉਹ ਇਸ ਟਾਈਮ 'ਤੇ ਮੈਂਡੇਟਰੀ ਨੇ। ਅੱਛਾ ਜੀ। ਅਤੇ ਤੁਸੀਂ ਕਿੰਨੇ ਵੀ ਮਤਲਬ ਨੰਬਰ ਲਿਆ ਸਕਦੇ ਹੋ, ਕਿੰਨੀ ਵਾਰੀ ਵੀ ਐਗਜ਼ਾਮ ਦੇ ਸਕਦੇ ਹੋ? ਨਹੀਂ 3 ਟਾਈਮਸ ਹੁੰਦਾ ਮੇਰੇ ਹਿਸਾਬ ਨਾਲ ਮੈਕਸਿਮਮ। ਹਾਂਜੀ ਮੈਕਸਿਮਮ। ਓਕੇ। ਅਤੇ ਮਿਨੀਮਮ ਤੁਸੀਂ ਕਿਹਾ ਕਿ ਹੁਣ ਕਰੰਟਲੀ 5 ਹੈ ਤੁਹਾਨੂੰ ਕਲੀਅਰ ਕਰਨਾ। ਮਿਨੀਮਮ ਐਗਜ਼ਾਮਸ ਜਿਹੜੇ ਹੈਗੇ ਨੇ ਉਹ ਇਸ ਟਾਈਮ 'ਤੇ 5 ਨੇ। ਅੱਛਾ ਹਾਂਜੀ। ਉਹ ਐਗਜ਼ਾਮਸ ਹੁਣ ਇਸ ਟਾਈਮ 'ਤੇ ਜਿਹੜੇ ਜੇ ਤੁਸੀਂ ਤੁਹਾਡੇ ਸਾਰਿਆਂ ਦੇ ਮਾਰਕਸ ਸੇਮ ਆਉਂਦੇ ਨੇ, ਵਧੀਆ ਆਉਂਦੇ ਨੇ, ਤਾਂ ਉਹਦੇ ਅਕੋਰਡਿੰਗਲੀ ਜਿਹੜੇ ਮਿਨੀਮਮ ਐਗਜ਼ਾਮਸ ਹੈਗੇ ਨੇ ਉਹ 5 ਨੇ। ਅੱਛਾ ਜੀ। ਹਾਂਜੀ। ਅਤੇ ਜਿਹੜੇ ਐਗਜ਼ਾਮਸ ਤੁਸੀਂ ਗੱਲ ਕਰ ਰਹੇ ਹੋ, ਜਿਹੜੀ ਅਕ੍ਰੈਡਿਟਡ ਤੁਸੀਂ ਦੱਸਿਆ ਉਹ ਆਪ ਅਲਾਟ ਕਰਦੀ ਕਿ ਤੁਸੀਂ ਇਹ ਵਾਲੇ ਐਗਜ਼ਾਮ ਦੇਣੇ ਆ ਕਿ ਤੁਸੀਂ ਆਪਣੀ ਚੋਇਸ ਪੜ੍ਹ? ਨਹੀਂ ਉਹ ਤੁਹਾਨੂੰ ਉਹ ਤਾਂ ਜਿਹੜੇ 5 ਐਗਜ਼ਾਮਸ ਹੈਗੇ ਨੇ ਉਹ ਤਾਂ ਮੈਂਡੇਟਰੀ ਹੈ, ਉਹ ਬੇਸਿਕ ਨੇ, ਉਹ ਮੈਂਡੇਟਰੀ। ਉਹ ਤਾਂ ਹੁਣ ਇਸ ਟਾਈਮ 'ਤੇ ਭਾਵੇਂ ਕੋਈ ਬੰਦਾ ਸਕੋਲਰ ਵੀ ਰਿਹਾ ਹੋਵੇ ਉਹਦੇ ਵੀ 5 ਆਉਣੇ ਆ। ਜੇ ਕੋਈ ਬੰਦਾ ਯੂਐਸ ਤੋਂ ਵੀ ਲਾਅ ਕਰਕੇ ਆਵੇ ਨਾ ਕੈਨੇਡਾ, ਉਹਦੇ ਵੀ 5 ਆਉਣੇ। ਓਕੇ। ਅਤੇ ਇਹਨਾਂ ਤੁਸੀਂ ਕਿਹਾ 25 ਜਾਂ 20-25 ਹੁੰਦੇ ਨੇ? ਮੈਕਸਿਮਮ 18 ਜਾਂ 20 ਹੈਗੇ ਸੀਗੇ, 18 ਜਾਂ 20 ਹੈਗੇ ਨੇ। ਜੇ ਹੁੰਦੇ ਸੀ ਜਿਹੜੇ ਲੋਕਾਂ ਦੇ, ਜਿਵੇਂ 2007-8 ਤੋਂ ਪਹਿਲਾਂ ਬਹੁਤ ਜ਼ਿਆਦਾ ਚੈਲੰਜਿੰਗ ਸੀਗਾ। ਉਸ ਤੋਂ ਬਾਅਦ ਥੋੜ੍ਹਾ ਜਿਹਾ ਇਹਨਾਂ ਦੇ ਲੀਨੀਅੰਟ ਹੋਏ ਸੀਗੇ। ਪਹਿਲਾਂ ਲੋਕਾਂ ਦੇ 13 ਐਗਜ਼ਾਮ ਵੀ ਆਉਂਦੇ ਰਹੇ ਨੇ। ਅੱਛਾ ਜੀ। ਸੋ ਐਂਡ ਇਵੈਂਚੁਅਲੀ ਫਿਰ ਉਹਨਾਂ ਨੇ ਫਿਰ ਹੌਲੀ ਸਾਡੇ ਵਾਰੀ ਜਿਹੜਾ ਸੀਗਾ ਮੈਂਡੇਟਰੀ 4 ਸੀਗੇ,
ਫਿਰ ਇੱਕ ਐਥਿਕਸ ਐਗਜ਼ਾਮ ਹੈਗਾ, ਉਹ ਰੀਸੈਂਟਲੀ ਪਤਾ ਨਹੀਂ 5 ਸਾਲ ਤੋਂ ਉਹਨਾਂ ਨੂੰ ਕੀਤਾ ਮੈਂਡੇਟਰੀ। ਦੈਨ ਦ ਐਗਜ਼ਾਮਸ ਬਿਕੇਮ ਫਰੋਮ 4 to 5। ਉਹ ਤਾਂ ਮੈਂਡੇਟਰੀ ਆਉਣਾ ਹੀ ਆਉਣਾ। ਕੋਈ US ਤੋਂ ਆਏਗਾ ਤਾਂ ਵੀ ਆਉਣਾ, ਅਤੇ ਜੇ ਕੋਈ ਕੈਨੇਡਾ ਉਹਦਾ ਤਾਂ ਡਿਫਰੈਂਟ ਪ੍ਰੋਸੀਜਰ। ਸੋ ਮਤਲਬ ਕਿ ਕਿਸੇ ਵੀ ਕੰਟਰੀ ਤੋਂ ਕਰਕੇ। ਅੱਛਾ ਜੀ। ਅਤੇ ਜੇ ਕੋਈ ਪਰਟੀਕੂਲਰ ਸਟੂਡੈਂਟ ਜਾਂ ਕੈਂਡੀਡੇਟ ਜ਼ਿਆਦਾ ਐਗਜ਼ਾਮ ਕਰਦਾ, ਉਹਨੂੰ ਉਹਦਾ ਫਾਇਦਾ ਹੁੰਦਾ? ਨਹੀਂ ਜੀ, ਨਹੀਂ ਉਹ ਮਿਲਣਾ ਤੁਹਾਨੂੰ ਉਹੀ ਸਰਟੀਫਿਕੇਟ ਆਫ ਕੁਆਲੀਫਿਕੇਸ਼ਨ। ਅੱਛਾ ਜੀ। ਸੋ ਉਹ ਇੱਕ ਤਰ੍ਹਾਂ ਦਾ ਜੇ ਕਿਸੇ ਦੇ ਵੱਧ ਐਗਜ਼ਾਮ ਆਏ ਨੇ ਉਹਦੇ ਵਾਸਤੇ ਵੱਧ ਡਿਫੀਕਲਟ ਹੈ। ਹਾਂਜੀ। ਸੋ ਹਾਂਜੀ। ਅਤੇ ਇਹ ਐਗਜ਼ਾਮਸ ਦੀ ਤਿਆਰੀ ਲਈ ਇਹ ਸਾਡੇ ਵਾਰੀ ਤਾਂ ਜਦੋਂ ਹੁੰਦੀ ਸੀ ਨਾ ਉਸ ਟਾਈਮ 'ਤੇ ਤਾਂ ਹੁਣ ਤਾਂ ਖੈਰ ਫੇਸਬੁੱਕ ਗਰੁੱਪ ਬਣੇ ਹੋਏ ਨੇ, ਇਹ ਬਣਿਆ ਉਹ ਬਣਿਆ, there is a coachings available, there is a study notes available, study guides available ਹਨ। ਅਤੇ ਸਾਡੇ ਵਾਰੀ ਤਾਂ ਉਸ ਟਾਈਮ ਦੇ ਉੱਤੇ ਜਦੋਂ ਅਸੀਂ 2009 ਦੀ ਗੱਲ ਕਰਦੇ ਹਾਂ, 2009 ਤੋਂ 11-12 ਦੀ ਗੱਲ ਕਰ ਰਹੇ, ਉਸ ਟਾਈਮ 'ਤੇ ਤਾਂ ਇਹ ਚੀਜ਼ਾਂ ਬਹੁਤ ਜ਼ਿਆਦਾ ਲਾਈਕ ਫੇਸਬੁੱਕ ਵਾਜ਼ ਨਿਊ ਇਨ 2009, ਪਤਾ ਹੀ ਨਹੀਂ ਸੀ ਹੁੰਦਾ ਸਾਰਾ ਮੇਰੇ ਕਰਕੇ, ਹੈ ਨਾ। ਸੋ ਉਹਦੇ ਕਰਕੇ ਸਾਨੂੰ ਇਹੀ ਨਹੀਂ ਪਤਾ ਹੁੰਦਾ ਸੀਗਾ ਉੱਥੇ ਜਾ ਕੇ ਕਿ ਐਗਜ਼ਾਮ ਕਿਵੇਂ ਹੋਣਾ, ਕੀ ਹੁੰਦਾ ਹੈ, ਕਿਹੋ ਜਿਹੇ ਸੈਂਪਲ ਪੇਪਰਸ ਹੁੰਦੇ ਨੇ, ਸਾਨੂੰ ਕੁਛ ਨਹੀਂ ਸੀ ਪਤਾ। ਅੱਛਾ ਜੀ। ਹੁਣ ਬਿਕੋਜ਼ ਇੱਕ ਤਾਂ ਅਵੇਅਰਨੈਸ ਵੱਧ ਹੋ ਗਈ ਹੈ, ਇੱਕ ਤਾਂ ਸੋਸ਼ਲ ਮੀਡੀਆ ਕਹਿ ਲਓ, ਕਿਆ ਹੋ ਗਿਆ, ਤੁਸੀਂ ਕਹਿ ਲਓ ਇਨਫੋਰਮੇਸ਼ਨ ਟੈਕਨੋਲੋਜੀ ਕਾਫੀ ਵੱਧ ਚੁੱਕੀ ਹੈ। ਅਤੇ ਹੁਣ ਅੱਜ ਕੱਲ੍ਹ ਉਸ ਚੀਜ਼ਾਂ ਨੂੰ ਟਰੈਕ ਕਰਨਾ ਕਿ ਹਾਂਜੀ ਇਸ ਸਬਜੈਕਟ ਦੇ ਵਿੱਚ ਕਿਹੋ ਜਿਹੇ ਕੁਐਸਚਨ ਆ ਸਕਦੇ ਆ, ਕਿਹੜੇ ਨੋਟਸ ਨੇ, ਉਹ ਕੁਆਇਟ ਅਵੇਲੇਬਲ ਨੇ। ਉਸ ਟਾਈਮ 'ਤੇ ਕੁਛ ਨਹੀਂ ਸੀ ਹੁੰਦਾ। ਅੱਛਾ ਜੀ। ਹਾਂਜੀ। ਅਤੇ ਅਸੀਂ ਉਸ ਟਾਈਮ 'ਤੇ ਸਾਡੇ ਕੋਲ ਵੀ ਯੂਜ਼ ਟੂ ਪ੍ਰੀਪੇਅਰ ਆਰਸੈਲਵਸ ਫਰੋਮ ਦ ਬੁੱਕ ਓਨਲੀ, ਐਂਡ ਮਤਲਬ ਬੁੱਕਸ ਜਿਹੜੀਆਂ ਹੁੰਦੀਆਂ ਸੀ ਉਸ ਤੋਂ ਕੋਈ ਸਪੈਸੀਫਿਕ ਬੁੱਕਸ ਹੁੰਦੀਆਂ? ਹਾਂਜੀ, ਹਰ ਇੱਕ ਉਹਦਾ ਸਿਲੇਬਸ ਹੁੰਦਾ ਹੈ, ਅਤੇ ਸਿਲੇਬਸ ਤੋਂ ਇੱਕ ਬੁੱਕਸ ਵੀ ਬੁੱਕਸ ਹੁੰਦੀਆਂ ਨੇ ਕਿ ਹਾਂ ਜੋ ਲਾਅ ਦੀਆਂ ਬੁੱਕਸ ਪੜ੍ਹਨੀਆਂ ਹੁੰਦੀਆਂ, ਰੈਕਮੈਂਡ ਜਿਹੜੇ ਮੇਜਰ ਹੁੰਦੀਆਂ ਨੇ ਬੁੱਕਸ, ਉਹ ਤਾਂ ਤੁਹਾਨੂੰ ਮੈਂਡੇਟਰੀ ਹੁੰਦੀਆਂ ਨੇ। ਠੀਕ ਹੈ ਜੀ। ਉਹ ਉਸ ਤੋਂ ਇਲਾਵਾ ਨੋਟਸ ਪ੍ਰੀਪੇਅਰ ਤੁਸੀਂ ਹੁਣ ਕਈ ਵਾਰੀ ਕੀ ਹੁੰਦਾ ਸੀ, ਹੌਲੀ ਹੌਲੀ ਹੋ ਕੇ ਸਾਡੇ ਟਾਈਮ 'ਤੇ ਵੀ ਇਹ ਹੋ ਚੁੱਕਾ ਸੀ ਵੀ ਸਾਡੇ ਕੋਲ ਵੀ ਕਿਸੇ ਦੇ ਨੋਟਸ ਮਿਲ ਗਏ, ਬੁੱਕ ਵੀ ਪੜ੍ਹ ਲਈ, ਨੋਟਸ ਵੀ ਹੋ ਗਏ, ਹੈ ਨਾ। ਅਤੇ ਉਹਦੇ ਨਾਲ ਤੁਸੀਂ ਉਹਨੂੰ ਦੋਵਾਂ ਨੂੰ ਇਕੱਠਿਆਂ ਕਰਕੇ ਅਸੀਂ ਵੀ ਜਸਟ ਪ੍ਰੀਪੇਅਰਡ ਆਰਸੈਲਵਸ। ਅੱਛਾ ਜੀ। ਅਤੇ ਤੁਸੀਂ ਫਿਰ ਇੱਥੇ ਯੂਨੀਵਰਸਿਟੀ ਆਫ ਸਸਕੈਚੁਅਨ ਵੀ ਗਏ ਸੀਗੇ। ਯੂਨੀਵਰਸਿਟੀ ਆਫ ਸਸਕੈਚੁਅਨ ਮੇਰਾ ਮੈਨੂੰ ਲੱਗਦਾ ਸਤੰਬਰ ਤੋਂ ਦਸੰਬਰ ਗਿਆ ਸੀ। ਅੱਛਾ ਜੀ। ਅਤੇ ਤੁਹਾਡਾ ਕੀ ਐਕਸਪੀਰੀਅੰਸ ਰਿਹਾ ਆ, ਲਾਈਕ ਡਿਫਰੈਂਸ ਇਨ GNDU ਦੀ ਸਟੱਡੀ ਦੇ ਵਿੱਚ ਅਤੇ ਇੱਥੇ ਯੂਜ਼ ਕਰਦੀ ਹੈ? ਓਬਵੀਅਸਲੀ ਹੋਏਗਾ ਹੀ। ਉਹ ਕੰਪਲੀਟ ਡਿਫਰੈਂਟ। ਓਕੇ, ਕੰਪਲੀਟ ਡਿਫਰੈਂਟ। ਸੋ ਇਹਨਾਂ ਦਾ ਤਰੀਕਾ ਡਿਫਰੈਂਟ ਹੈ। ਇਹਨਾਂ ਦਾ ਜਿਵੇਂ ਤੁਸੀਂ ਸਟਾਰਟਿੰਗ ਫਰੋਮ ਪ੍ਰੀਪੇਅਰਿੰਗ ਅਸਾਈਨਮੈਂਟਸ, ਹਰ ਇੱਕ ਚੀਜ਼ ਕੱਲੀ ਚੀਜ਼ ਡਿਫਰੈਂਟ। ਐਂਡ ਉਹ ਡਿਫਰੈਂਸ ਤੁਸੀਂ ਐਂ ਕਹਿ ਲਓ ਕਿ ਉਹ ਡਿਫਰੈਂਸ ਦਾ ਇੱਕ ਕਾਰਨ ਤਾਂ ਸਾਡੇ ਟਾਈਮ ਦੇ ਉੱਤੇ there was very less amount of internet, ਉਸ ਦਿਨ ਦੇ 2004 ਤੋਂ 2009 ਦੇ ਗੇਟ, ਅਤੇ ਉਹ ਵੀ ਫੈਕਟਰ ਹੈਗਾ। ਬਟ ਹੁਣ ਤਾਂ ਸਭ ਕੁਛ ਇਹਨਾਂ ਦਾ ਪਲੇਟਫਾਰਮ ਹੀ ਡਿਫਰੈਂਟ। ਹਾਂਜੀ। ਸੋ ਇਟ ਇਜ਼ ਜਦੋਂ ਅਸੀਂ ਇੱਥੇ ਜਦੋਂ ਮੈਂ ਇੱਥੇ ਕੋਰਸ ਕੀਤਾ ਸੀਗਾ ਉੱਥੇ, ਹੈ ਨਾ, ਉਸ ਟਾਈਮ ਦੇ ਉੱਤੇ ਪਹਿਲਾਂ ਉਹਨੂੰ ਕਾਲਜ ਆਫ ਲਾਅ ਦੇ ਵਿੱਚ ਜਾਣਾ, ਉਹ ਜਸਟ ਟੂ ਲੈਟ ਯੂ ਨੋ, ਉਸ ਟਾਈਮ ਜਦੋਂ ਮੇਰੀ ਐਡਮਿਸ਼ਨ ਹੋਈ ਸੀ ਨਾ, ਉਦੋਂ ਕਾਲਜ ਆਫ ਲਾਅ ਦੇ ਜਿਹੜੇ ਡੀਨ ਸੀਗੇ ਨਾ, ਉਹ ਵੀ ਆਪਣੇ ਇੰਡੀਅਨ ਸੀਗੇ। ਉਹਦਾ ਨਾਮ ਸੀ ਡਾਕਟਰ ਸੰਜੀਵ ਆਨੰਦ। ਅੱਛਾ। ਤੁਸੀਂ ਐਂ ਕਹਿ ਲਓ ਕਿ ਉਹ ਨਾਓ ਹੀ ਇਜ਼ ਅ ਜਸਟਿਸ। ਅੱਛਾ ਜੀ। ਨਾਓ ਹੀ ਇਜ਼ ਅ ਪ੍ਰੋਵਿੰਸ਼ੀਅਲ ਕੋਰਟ ਜਸਟਿਸ। ਅਤੇ ਉਹ ਉਸ ਟਾਈਮ 'ਤੇ ਡੀਨ ਹੁੰਦੇ ਸੀ। ਹਾਂਜੀ। ਸੋ ਬਟ ਓਵਰਆਲ ਇਟ ਵਾਜ਼ ਅ ਕੰਪਲੀਟ ਡਿਫਰੈਂਟ ਪਲੇਟਫਾਰਮ। ਸਭ ਕੁਝ ਡਿਫਰੈਂਟ ਸੀਗਾ, ਬਟ ਕੋਪ ਅਪ ਕਰਨਾ ਕੋਈ ਇੰਨਾ ਡਿਫੀਕਲਟ ਨਹੀਂ ਸੀ। ਓਕੇ। ਮਤਲਬ ਉਹ ਤੁਸੀਂ ਐਂ ਕਹੋ ਕਿ ਦੇ ਵਰ ਵੈਰੀ ਫਰੈਂਡਲੀ, ਦੇ ਵਰ ਵੈਰੀ ਓਵਰ ਫਰੈਂਡਲੀ ਕਹਿ ਸਕਦੇ ਹੋ, ਦੇ ਵਰ ਵੈਰੀ ਹੈਲਪਫੁਲ। ਅੱਛਾ ਜੀ। ਹਾਂਜੀ। ਤੁਹਾਨੂੰ ਕਦੀ ਇੱਦਾਂ ਲੱਗਿਆ ਕਿ ਮੈਂ ਪੁੱਛਾਂ ਤੁਹਾਨੂੰ ਕਿ ਕਦੀ ਰੇਸਿਜ਼ਮ ਜਾਂ ਇੱਦਾਂ ਕੋਈ ਫੇਸ ਕੀਤਾ? ਨੋਟ ਐਟ ਆਲ। ਨੈਵਰ। ਅੱਛਾ ਜੀ। ਹਾਂਜੀ। ਸੋ ਬਟ ਰੇਸਿਜ਼ਮ ਫਸਟ ਆਫ ਆਲ ਜੇ ਤੁਸੀਂ ਪੁੱਛਦੇ ਪਏ ਹੋ ਕਾਲਜ ਦੇ ਵਿੱਚ ਕੀਤਾ, ਨਹੀਂ ਨਾ। ਓਕੇ। ਸੋ ਓਵਰਆਲ ਕਿਤੇ ਇੱਕਾ ਦੁੱਕਾ ਹੋਏਗਾ, ਬਟ ਓਵਰਆਲ ਤੁਸੀਂ ਇਹ ਨਹੀਂ ਕਹਿ ਸਕਦੇ ਕਿ ਅਸੀਂ ਮਾੜਾ ਹੈ ਕੋਈ, ਵੀ ਸਾਨੂੰ
just because of our race ਕਿ ਸਾਨੂੰ ਥੱਲੇ ਲਿਆਉਣ ਦੀ ਕੋਸ਼ਿਸ਼ ਕੀਤੀ ਗਈ ਹੈ in an educational institution or in another system. So, and Saskatchewan, I would say ਬਹੁਤੀਆਂ ਚੀਜ਼ਾਂ ਦੇ ਵਿੱਚੋਂ ਬਹੁਤੀਆਂ ਪ੍ਰੋਵਿੰਸਾਂ ਦੇ ਵਿੱਚੋਂ Saskatchewan ਦੇ ਵਿੱਚ ਇਹ ਚੀਜ਼ ਤੁਸੀਂ ਐਕਸਪੈਕਟ ਨਹੀਂ ਕਰ ਸਕਦੇ ਇਸ so they're very so people over here ਸਾਡੇ ਇੱਥੇ ਜਿਹੜੇ ਇੱਥੋਂ ਦੇ residents ਕਹਿ ਲਓ ਇੱਥੋਂ ਦੇ Saskatchewanians ਕਹਿ ਲਓ ਹੈ ਨਾ ਅਤੇ ਕਾਲਜ ਕਹਿ ਲਓ ਸਾਰਾ ਕਹਿ ਲਓ they're all very very over welcoming. ਅੱਛਾ ਜੀ ਖੁੱਲ੍ਹੇ ਦਿਲ ਨਾਲ ਮਿਲਦੇ ਜੀ ਆਇਆਂ ਨੂੰ ਕਰਦੇ ਜੀ ਸਾਰੇ ਹਾਂਜੀ ਮੈਂ ਵੀ ਇੱਦਾਂ ਹੀ ਐਕਸਪੀਰੀਅੰਸ ਕੀਤਾ ਯੂਨੀਵਰਸਿਟੀ ਦੇ ਵਿੱਚ ਸਟੱਡੀ ਕੀਤੀ ਹੈ ਅਤੇ ਪਰ ਮੈਨੂੰ ਇਹ ਵੀ ਜਾਣਨਾ ਸੀਗਾ ਤੁਹਾਡੇ ਤੋਂ ਕਿ ਅਗਰ ਕੋਈ ਲਾਈਕ +2 ਕਰਕੇ ਬੱਚਾ ਆਪਣੀ ਫਿਨਿਸ਼ ਕਰ ਲਈ ਉਹਨੇ +2 ਅਤੇ ਹੁਣ ਕੰਸੀਡਰ ਕਰ ਰਿਹਾ ਹੈ ਕਿ ਜਾਂ ਉਹ ਕੈਨੇਡਾ ਜਾਵੇ ਜਾਂ ਇੰਡੀਆ ਦੇ ਵਿੱਚ ਹੀ ਆਪਣੀ ਲਾਅ ਦੀ ਡਿਗਰੀ ਪਰਸੂ ਕਰ ਲੈ ਤੁਹਾਡੇ ਹਿਸਾਬ ਨਾਲ ਕੀ ਬੈਟਰ ਚੋਇਸ ਰਹੇਗੀ ਕਿ ਉਹ ਇੰਡੀਆ ਡਿਗਰੀ ਕਰਕੇ ਆਵੇ ਜਾਂ ਇੱਥੇ ਆ ਕੇ ਸਟੱਡੀ ਕਰੇ ਫਿਰ ਲਾਅ ਦੇਖੋ ਇੱਥੇ ਜੇ ਤੁਸੀਂ ਇਹ ਪੁੱਛੋਗੇ ਕਿ ਬੈਟਰ ਕਿਹੜਾ ਅਤੇ ਦੋਵਾਂ 'ਚੋਂ ਬੈਟਰ ਕਿਹੜਾ ਅਤੇ ਜਿੱਥੇ ਤੁਸੀਂ ਪ੍ਰੈਕਟਿਸ ਜਿੱਥੇ ਤੁਸੀਂ ਆਪਣੀ ਲਾਈਫ ਸਪੈਂਡ ਕਰਨੀ ਹੈ ਜਾਂ ਤੁਸੀਂ ਜੋ ਪਲਾਨ ਬਣਾਇਆ ਉੱਥੋਂ ਦੇ ਹਿਸਾਬ ਦੇ ਨਾਲ ਜੇ ਤੁਸੀਂ ਪੜ੍ਹਾਈ ਕਰੋਗੇ ਉਹ ਹਮੇਸ਼ਾ ਫਰੂਟਫੁਲ ਹੈ। ਅੱਛਾ ਜੀ ਜੇ ਤੁਸੀਂ ਇਹ ਕਹਿੰਦੇ ਹੋ ਕਿ ਮੈਂ ਇੱਥੋਂ ਲਾਅ ਕਰਕੇ ਵਾਪਸ ਇੰਡੀਆ ਪ੍ਰੈਕਟਿਸ ਕਰਨੀ ਹੈ ਉਹ ਠੀਕ ਹੈ ਬਟ ਉੱਥੇ ਜਾ ਕੇ ਜਿਹੜਾ ਤੁਸੀਂ ਮੈਜੋਰਿਟੀ ਆਫ ਲਾਜ਼ ਨਾ ਤੁਹਾਨੂੰ ਇੰਟਰੋਡਿਊਸ ਕਰਵਾਉਂਦੇ ਹੈ ਜਾਂ ਯੂਜ਼ ਟੂ ਕਰਵਾਉਂਦੇ ਹੈ ਦੈਟ ਇਜ਼ ਪ੍ਰੈਵਲੈਂਟ ਇਨ ਕੈਨੇਡਾ ਓਨਲੀ ਅਤੇ ਫਿਰ ਤੁਸੀਂ ਵਾਪਸ ਜਾ ਕੇ ਪ੍ਰੈਕਟਿਸ ਕਰੋ ਤੁਹਾਨੂੰ ਉਹ ਚੀਜ਼ਾਂ 'ਤੇ ਦੁਬਾਰਾ ਆਪਣੇ ਆਪ ਨੂੰ ਬਰਸ਼ ਅਪ ਕਰਨਾ ਪਏਗਾ ਅਤੇ ਜੇ ਤੁਸੀਂ ਉੱਥੇ ਪ੍ਰੈਕਟਿਸ ਨਹੀਂ ਕਰਨੀ ਅਤੇ ਜੇ ਪ੍ਰੈਕਟਿਸ ਹੀ ਉਰੇ ਕਰਨੀ ਹੈ ਜੇ ਤੁਸੀਂ ਮੈਨੂੰ ਦੋਵਾਂ ਦਾ ਪੁੱਛਦੇ ਹੋ ਕਿ ਹਾਂ ਬੈਟਰ ਕਿਹੜਾ ਆਈ ਵੁੱਡ ਰਾਦਰ ਸੇ ਕਿ ਔਨ ਦ ਗਰਾਊਂਡ ਜੇ ਇਹ ਪੁੱਛਦੇ ਹੋ ਕਿ ਕਿੱਥੇ ਜਾ ਕੇ ਬੈਟਰ ਕਿੱਥੋਂ ਦੀ ਸਟੱਡੀ ਤੁਹਾਨੂੰ ਬਹੁਤ ਜ਼ਿਆਦਾ ਹੈਲਪ ਕਰੇਗੀ ਜਿੱਥੇ ਤੁਸੀਂ ਰਹਿੰਦੇ ਪਏ ਓਕੇ ਗॉट ਇਟ ਸੋ ਇਹਦੇ ਵਿੱਚ ਡਿਪੈਂਡ ਕਰਦਾ ਹੁੰਦਾ ਹੁਣ ਇਟ ਇਜ਼ ਆਲ ਕਿ ਤੁਹਾਡੇ ਆਪਣੇ ਪਲਾਨ ਕੀ ਹਾਂਜੀ ਸੋ ਠੀਕ ਹੈ ਅਤੇ ਤੁਸੀਂ ਫਿਰ ਬਾਅਦ ਚੋਂ ਯੂਨੀਵਰਸਿਟੀ ਆਫ ਸਸਕੈਚੁਅਨ ਸਟੱਡੀ ਕਰਨ ਤੋਂ ਬਾਅਦ ਤੁਸੀਂ ਮੈਕਡਰਮਿਡ ਐਂਡ ਲਮਾਰਸ਼ ਜੁਆਇਨ ਕੀਤਾ ਹਾਂਜੀ ਉਹਨਾਂ ਦਾ ਕਿਵੇਂ ਤੁਸੀਂ ਉਹਨਾਂ ਕੋਲ ਗਏ ਤੁਹਾਡੀ ਇੰਟਰਨਸ਼ਿਪ ਲੱਗੀ ਜਾਂ ਕਿਵੇਂ ਜੌਬ ਲੱਗੀ ਨਹੀਂ ਸਾਡੀ ਇੰਟਰਵਿਊ ਸੀਗੀ ਓਕੇ ਸੋ ਹਰ ਇੱਕ ਆਰਟਿੰਗ ਸਟੂਡੈਂਟ ਦੀ ਇੰਟਰਵਿਊਜ਼ ਹੁੰਦੀਆਂ ਨੇ ਅਤੇ ਐਵੇਂ ਸਾਡੀ ਵੀ ਇੰਟਰਵਿਊ ਉਹਨਾਂ ਨੇ ਕੀਤੀ ਉੱਥੋਂ ਅਤੇ there was numerous interviews on that day I remember somewhere in June 2013 ਅੱਛਾ ਜੀ early June 2013 ਅਤੇ ਉਹਨਾਂ ਦੀ ਇੰਟਰਵਿਊਜ਼ ਦੇ ਵਿੱਚ there were two partners who were taking my interview. One of them is our honorable member over here of this firm, Jerry King's Council. So he joined. After that firm, he joined us. So anyhow, so although he was the person who there were two partners of the law firm. No, the partner law firm they ਉਹਨਾਂ ਨੇ ਇੰਟਰਵਿਊ ਕੀਤੀ ਸੀਗੀ ਅਤੇ and then that ਜਦੋਂ ਇੰਟਰਵਿਊ ਚੱਲਦੀਆਂ ਪਈਆਂ ਸੀਗੀਆਂ ਬਥੇਰੇ ਸਵੇਰੇ ਹੋਰ ਕੈਂਡੀਡੇਟਸ ਵੀ ਆਏ ਹੋਣੇ ਉਸ ਤੋਂ ਪਹਿਲਾਂ ਮੇਰੇ ਇੱਕ ਨਾਲ ਸਾਡੇ ਹੋਰ ਫਰੈਂਡ ਹੈਗੇ ਨੇ ਹਰਜਿੰਦਰ ਸੰਧੂ ਉਹਨਾਂ ਦੀ ਇੰਟਰਵਿਊ ਸੀਗੀ ਅਤੇ ਉਸ ਤੋਂ ਬਾਅਦ ਮੇਰੀ ਸੀਗੀ ਅੱਛਾ ਜੀ ਸੋ ਮੇਰੀ ਸਭ ਤੋਂ ਆਖਰ ਸੀ ਅੱਛਾ ਜੀ ਸੋ ਉਹ ਇੰਟਰਵਿਊ ਵਾਜ਼ ਅ ਵੈਰੀ ਕੰਪਲੀਕੇਟਡ ਕਹਿ ਲਓ ਜਾਂ ਤੁਸੀਂ ਇਹ ਕਹਿ ਲਓ ਕਿ ਜਦੋਂ ਅਸੀਂ ਬਿਫੋਰ ਗੋਇੰਗ ਟੂ ਇੰਟਰਵਿਊ ਅਤੇ ਮੈਨੂੰ ਨੂੰ ਦੱਸਦਾ ਸੀਗਾ ਕਿ ਆਈ ਹੈਵ ਬੀਨ ਸਿਲੈਕਟਡ ਆਲਰੇਡੀ ਤੁਸੀਂ ਉਹਨਾਂ ਨੇ ਦੱਸ ਜਾਂਦਿਆਂ ਹੋਏ ਆਈ ਵਾਜ਼ ਬੀਨ ਸਿਲੈਕਟਡ ਆਲਰੇਡੀ ਅਤੇ ਆਈ ਵਾਜ਼ ਲਾਈਕ ਓਕੇ ਦੈਟਸ ਫਾਈਨ ਐਂਡ ਦੈਨ ਉਹ ਸਾਨੂੰ ਇਹ ਪਤਾ ਸੀਗਾ ਕਿ ਉਹ ਲਾਅ ਫਰਮ ਜਿਹੜੀ ਹੈਗੀ ਨਾ ਹਰ ਇੱਕ ਸਾਲ ਇੱਕੋ ਆਰਟਿਕਲਿੰਗ ਸਟੂਡੈਂਟ ਲੈਂਦੀ ਹੈ ਅੱਛਾ ਜੀ ਪਹਿਲਾਂ ਤੋਂ ਹੀ ਪਤਾ ਸੀ ਪਤਾ ਸੀ ਇਹ ਨਾਰਮ ਸੀਗਾ ਇਹ ਹਾਂ ਨਾਰਮ ਕਹਿ ਲਓ ਨਾ ਹਾਂਜੀ ਸੋ when I went for my last year ਮੈਂ ਗਿਆ ਉਹਦਾ ਇੰਟਰਵਿਊ 'ਤੇ I was quite confident ਮੈਨੂੰ ਪੁੱਛਿਆ ਕਿ ਮੈਨੂੰ ਜਾਂਦੇ ਸਾਰ ਚਲੋ ਇੰਟਰਵਿਊ ਦੇ ਵਿੱਚ ਜੋ ਕੁਐਸਚਨਸ ਪੁੱਛੇ ਉਸ ਤੋਂ ਬਾਅਦ ਮੈਨੂੰ ਪੁੱਛਿਆ ਕਹਿੰਦੇ ਲਾਸਟ ਈਅਰ ਸੈਕਿੰਡ ਲਾਸਟ ਕੁਐਸਚਨ ਸੀ why should I hire you ਅੱਛਾ ਜੀ
ਅੱਛਾ ਡੋਂਟ ਤੁਹਾਡੇ ਮਨ ਦੇ ਵਿੱਚ ਆਇਆ ਮੈਂ ਤਾਂ ਆਇਆ ਰਾ ਨਹੀਂ ਮੈਨੂੰ ਪਤਾ ਨਹੀਂ ਸੀ ਬਿਕੋਜ਼ ਪਹਿਲਾਂ ਉਹਨਾਂ ਨੇ ਪਹਿਲਾਂ ਹਾਇਰ ਕਰ ਲਿਆ ਸੀਗਾ ਤੇ ਕਹਿੰਦੇ ਵਾਈ ਸ਼ੁਡ ਆਈ ਹਾਇਰ ਯੂ ਵਾਈ ਸ਼ੁਡ ਆਈ ਸਿਲੈਕਟ ਐਂਡ ਹਾਇਰ ਯੂ ਤੇ ਮੈਂ ਡੇਢ ਕੁ ਸੈਕਿੰਡ 2 ਸੈਕਿੰਡ 3 ਸੈਕਿੰਡ ਪੌਜ਼ ਲੈ ਕੇ ਤੇ ਮੈਂ ਉਹਨੂੰ ਰਿਪਲਾਈ ਕੀਤਾ ਮੈਂ ਡੋਂਟ ਹਾਇਰ ਕਹਿੰਦਾ ਸੌਰੀ ਮੈਂ ਡੋਂਟ ਹਾਇਰ ਐਂਡ ਸਿਲੈਕਟ if you will not hire and select me then somebody else somebody better law firms will select me ਅੱਛਾ I know my potential ਇਸ ਕਰਕੇ ਮੈਂ ਤੁਸੀਂ ਗੱਲ ਉਹਨਾਂ ਤੇ ਪਾਰਟੀ ਇੱਕ ਤਰ੍ਹਾਂ ਤੁਹਾਡੇ ਉੱਤੇ ਹੈ ਕਿ ਤੁਸੀਂ ਨਹੀਂ ਹਾਇਰ ਕਰਨਾ ਤੇ I would ਕੋਈ better position ਹੋਈ ਮੇਰੇ ਵਾਸਤੇ ਹਾਂਜੀ and then ਹੋਰ they saw my confidence and ਹੋਰ ਚੀਜ਼ਾਂ ਸ਼ੁਰੂ ਹੋ ਗਈਆਂ ਗੱਲਾਂ ਕਰਨੀਆਂ ਕਿ and then eventually on that day only they actually said this thing they stood up and said they said ki appa will let you know all those things and then we got to know ki ਜਿਹੜੀ ਆਰਟੀਕਲ ਪੋਜੀਸ਼ਨ ਸੀਗੀ ਉਹ ਤਾਂ ਸਰ ਮੇਰੇ ਜਿਹੜੇ ਫਰੈਂਡ ਹੈਗੇ ਨੇ ਜਿਹਨੂੰ ਸਭ ਨੂੰ ਲੈ ਗਏ ਸੀ ਹਾਂਜੀ ਉਹ ਆਲਰੇਡੀ ਲੈ ਗਏ ਸੀ ਹਾਂਜੀ ਉਹਨਾਂ ਨੇ ਦੱਸਿਆ ਹਾਂਜੀ ਬਟ for me I created my position myself ਅੱਛਾ ਜੀ ਸੋ ਉਹ ਇੰਟਰਵਿਊ ਤੋਂ ਬਾਅਦ ਦਿਨ ਉਸ ਜਿਹੜੀ ਉਹ ਲਾਅ ਫਰਮ ਹੈਗੀ 110 120 ਸਾਲ ਦੀ ਲਾਅ ਫਰਮ ਹਾਂਜੀ ਹਾਂਜੀ ਤੇ ਉੱਥੇ ਜੋ ਮੈਨੂੰ ਪਤਾ ਲੱਗਿਆ ਸੀਗਾ ਮੇ ਬੀ ਆਮ ਰੋਂਗ ਬਟ ਜਿੰਨਾ ਮੈਨੂੰ ਪਤਾ ਸੀਗਾ ਉਸ ਟਾਈਮ ਤੇ ਦੇ ਨੈਵਰ ਹਾਇਰ 2 ਆਰਟੀਕਲ ਸਟੂਡੈਂਟਸ ਉਸ ਸਾਲ ਉਹਨਾਂ ਨੇ 2 ਹਾਇਰ ਕੀਤੇ ਸੀ ਓਕੇ ਸੋ ਵੈਨ ਆਈ ਵੈਂਟ ਓਵਰ ਦੇਅਰ ਐਂਡ ਦੈਨ ਆਈ ਵਾਸ ਵੈਰੀ ਹੁਣ ਤੱਕ ਸਾਰੇ ਲੋਕ ਦੇ ਸਾਰੇ ਲਾਅ ਫਰਮ ਦੇ ਤੇ ਅੱਛਾ ਜੀ so ਸਾਰੇ lawyers they're very friendly to me and they're very nice as well so they said we never wanted we never wished to have 2 positions but however you from after your interview we decided that we'll do 2 this year so that was it and then I joined MacDermid Lamarsh on I think so I joined on 1st of August 2013 ਮੈਨੂੰ ਤੁਹਾਡਾ ਜਵਾਬ ਬੜਾ ਵਧੀਆ ਲੱਗਾ ਐਂਡ ਵਾਲਾ ਨਾ ਵੀ ਹੁਣ ਟਾਇਰ ਵੀ ਨਹੀਂ ਤਾਂ ਮੈਨੂੰ ਕੋਈ ਹੋਰ ਵਧੀਆ ਕਰ ਲਊਗਾ ਦੇਖੋ ਇਹ ਚੀਜ਼ ਲਾਈਫ ਇਜ਼ ਆਲ ਅਬਾਊਟ ਕੌਨਫੀਡੈਂਸ ਠੀਕ ਹੈ ਸੋ ਜੇ ਤੁਹਾਨੂੰ ਪਤਾ ਹੈ ਕਿ ਦੇयर ਇਜ਼ ਸਮਥਿੰਗ ਇਨ ਯੂ ਉਹ ਕਿਤੇ ਨਾ ਕਿਤੇ ਚੀਜ਼ ਬਾਹਰ ਤੇ ਆਏਗੀ ਹਾਂਜੀ ਸੋ ਦੈਟਸ ਹਾਊ ਇਟ ਇਜ਼ ਤੇ ਜੇ ਇੰਟਰਵਿਊ ਐਕਸਪੀਰੀਅੰਸ ਦੀ ਮੈਂ ਗੱਲ ਕਰਾਂ ਰਿਗਾਰਡਿੰਗ ਕੁਐਸਚਨਸ ਦੀ ਉਹ ਕਿਹੜੇ ਏਰੀਆਜ਼ ਦੇ ਰਿਗਾਰਡਿੰਗ ਸੀਗੇ ਕਿ ਜਨਰਲਾਈਜ਼ਡ they are not concerned about articling the interviews ਦੇ ਵਿੱਚ they are concerned about what depend ਕਰਦਾ ਹੈ ਕਿ ਤੁਸੀਂ ਕਿਹੋ ਜਿਹੇ ਤੁਸੀਂ ਕੁਐਸਚਨਸ ਦੀ ਗੱਲ ਕਰਦੇ ਮੈਨੂੰ ਇਸ ਟਾਈਮ ਦੀ ਖੈਰ ਯਾਦ ਵੀ ਨਹੀਂ ਹੋਣੀ to be very much frank because it's already so many years this is the 10th year ਦਸ਼ਕ ਹੋ ਗਏ ਹਾਂਜੀ ਇੱਕ ਡਿਕੇਡ ਕਹਿ ਲਓ ਤੁਸੀਂ 2023 right now so ਮੈਨੂੰ ਕੁਐਸਚਨ ਤਾਂ ਯਾਦ ਨਹੀਂ ਹੋਣਗੇ but overall they want to see how the firm can be benefited as well and what kind of knowledge you have what kind of ਕਿ ਤੁਸੀਂ knowledge ਵੀ ਆ ਗਈ how can you benefit the firm as well how can you be a part of it what is the long term planning what is the short term planning and how the clients will be benefited and how the legal community will be benefited so everything ਅੱਛਾ ਤੇ ਜਿਹੜਾ ਤੁਸੀਂ ਉੱਥੇ ਟੈਨਿਓਰ ਆਪਣਾ ਬਿਤਾਇਆ ਹਾਂਜੀ ਰਾਈਟ ਹਾਂਜੀ ਤੁਸੀਂ ਐਗਜ਼ੈਕਟਲੀ ਆਈ ਡੋਂਟ ਰਿਮੈਂਬਰ ਕਿੰਨੇ ਸਾਲ ਕੰਮ ਕੀਤਾ ਹਾਂਜੀ ਬਟ ਜਿਹੜਾ ਵੀ ਤੁਸੀਂ ਟੈਨਿਓਰ ਤੁਹਾਡਾ ਰਿਹਾ ਹੈ ਹਾਂਜੀ ਉਹ ਐਕਸਪੀਰੀਅੰਸ ਤੁਹਾਡਾ ਕਿਵੇਂ ਰਿਹਾ ਤੇ ਉੱਥੇ ਕੀ ਤੁਹਾਨੂੰ ਰਿਸਪੌਂਸਿਬਿਲਿਟੀ ਸੀਗੀਆਂ as their employee intern ਹਾਂਜੀ and there was my tenure ਜਿਹੜਾ ਉੱਥੇ tenure ਸੀਗਾ ਕਾਫੀ ਅੱਛਾ ਸੀ ਅੱਛਾ ਸੋ ਕਾਫੀ ਅੱਛਾ ਸੀ ਕਾਫੀ ਰਿਸਪੈਕਟਫੁਲ ਸੀ ਕਾਫੀ ਜ਼ਿਆਦਾ like I personally like it was a very good environment over there so the firm was very good all the partners over there which Jerry Gates ਵੀ ਸੀਗੇ ਉਹ ਸਾਰੇ ਜਾਣੇ and something I think so there used to be 4 or 5 partners ਤੇ ਉਹ ਸਾਰੇ they used to ਉਹ ਟਾਈਮ ਵੀ ਕਾਫੀ ਅੱਛਾ ਸੀ so it was a very good ਤੁਸੀਂ ਇਹ ਕਹਿ ਸਕਦੇ ਹੋ ਕਿ one of that time which I really cherish about ਅੱਛਾ ਜੀ
ਤੇ ਕੋਈ ਇਦਾਂ ਦਾ ਟਾਈਮ ਦਾ ਜਾਂ ਕਿੱਸਾ ਕੋਈ ਉੱਥੇ ਕੰਮ ਕਰਨ ਦਾ ਜਿਹੜਾ ਤੁਹਾਨੂੰ ਯਾਦ ਆ ਰਿਹਾ ਹੋਵੇ ਕਿ ਕੋਈ ਕਾਫੀ ਤੁਹਾਡੇ ਅਜ਼ੀਜ਼ ਆ ਜਾਂ ਤੁਹਾਨੂੰ ਕਾਫੀ ਸਿਖਾਇਆ ਕਹਿ ਲਓ? ਮੇਰੀ ਮੇਰੀ ਮੈਂਟਰ ਸੀਗੇ ਜੈਲ ਕੇ ਸਾਡੇ ਕਿੰਗ ਕਾਉਂਸਲ ਸੀ। ਸੋ ਜੋ ਹੁਣ ਸਾਡੇ ਨਾਲ ਹੀ ਨੇ, ਹੁਣ ਰਿਟਾਇਰਡ ਨੇ somehow, but he's an honorary member of our firm. He joined our firm in 2016, I believe. So मैं उत्थे 2014 I was over there until 2015 mid तक, and then our firm was this law office was came into place, and then so he was my mentor. So Jay Keats. So ਜਿਹੜਾ ਸਾਡਾ ਤੁਸੀਂ ਇਹ ਕਹਿ ਸਕਦੇ ਹੋ ਕਿ he is the person behind my wherever success and everything, because he has taught me or he was the person behind everything. Say starting from, because जब ਤੁਸੀਂ ਇਹੀ ਚੀਜ਼ ਜੋ ਆਪਾਂ ਗੱਲ ਕਰਦੇ ਹਾਂ ਨਾ ਕਿ ਹਾਂ ਅਸੀਂ ਬੁੱਕਸ ਪੜ੍ਹਦੇ ਹਾਂ ਅਤੇ ਅਸੀਂ ਬੁੱਕਸ ਅਤੇ ਨੌਲੇਜ ਅਤੇ ਪ੍ਰੈਕਟੀਕਲ ਚੀਜ਼ ਬਿਲਕੁਲ ਡਿਫਰੈਂਟ ਹੁੰਦੀ ਹੈ। ਅੱਛਾ ਜੀ। ਭਾਵੇਂ ਤੁਸੀਂ ਜਿਹੜੀ ਮਰਜ਼ੀ ਫੀਲਡ ਲੈ ਲਓ, ਜੇ ਆਪਾਂ ਅਕਾਊਂਟਿੰਗ ਕਹਿੰਦੇ ਹਾਂ ਜਾਂ ਤੁਸੀਂ ਆਪਾਂ ਮੈਡੀਕਲ ਫੀਲਡ ਕਹਿ ਲਓ, ਜੋ ਤੁਹਾਨੂੰ ਐਕਸਪੀਰੀਅੰਸ ਹੈ ਨਾ, that makes you that experience is basically ਉਹ ਤੁਹਾਨੂੰ ਮੋਲਡ ਕਰਦਾ ਹੈ, ਉਹ ਤੁਹਾਨੂੰ ਸ਼ੇਪ ਕਰਦਾ, ਠੀਕ ਹੈ ਨਾ। ਬਟ ਹੁਣ ਜੇ ਤੁਸੀਂ ਮੈਨੂੰ ਕਹਿੰਦੇ ਹੋ, ਮੈਂ ਕਾਰਪੋਰੇਟ ਬੁੱਕ ਪੜ੍ਹੀ ਸੀ ਇੱਕ ਪਹਿਲਾਂ, ਜਿਹਦੇ ਕਰਕੇ ਮੈਨੂੰ ਕਾਰਪੋਰੇਟ ਨੌਲੇਜ ਹੈਗੀ ਹੈ, ਉਹ ਤੁਸੀਂ ਇਹ ਕਹਿ ਸਕਦੇ ਹੋ ਕਿ ਉਹ ਬੜੀ ਛੋਟੀ ਗੱਲ ਹੈ, ਬਿਕੋਜ਼ ਕਾਰਪੋਰੇਟ ਬੁੱਕ ਪੜ੍ਹਨ ਦਾ ਮੈਨੂੰ ਨੌਲੇਜ ਸੀਗੀ, ਬਟ ਉਹਨੂੰ ਤੁਸੀਂ ਪ੍ਰੈਕਟੀਕਲੀ ਐਗਜ਼ੀਕਿਊਟ ਜਾਂ ਇੰਪੋਜ਼ ਜਾਂ ਕਿਸੇ ਮੈਟਰ 'ਤੇ ਕਿਵੇਂ ਕੀਤਾ, that comes with an experience. ਅੱਛਾ। ਸੋ ਹਰ ਇੱਕ ਫੀਲਡ ਦੇ ਵਿੱਚ it is the same thing. ਜੇ ਆਪਾਂ ਕਹਿੰਦੇ ਹਾਂ ਕਿ ਆਪਾਂ ਫਰੈਸ਼ਰ ਆਊਟ ਆਫ ਐਨੀ ਕਾਲਜ, ਉਹ ਤਾਂ ਉਸ ਟਾਈਮ ਦੇ ਉੱਤੇ, ਹੁਣ ਅੱਜ ਵੀ ਮੇਰੇ ਕਿਸੇ ਹੋਰ ਫਰੈਂਡ ਹੈਗੇ ਨੇ ਲੋਇਰ, ਉਹ ਐਡਮਿੰਟਨ ਦੇ ਵਿੱਚ ਤਾਂ ਗੱਲ ਹੁੰਦੀ ਪਈ ਸੀਗੀ ਕਿ ਕਾਲਜਸ ਬਾਰੇ ਆਲ ਦੋਸ ਥਿੰਗਸ, ਵੀ ਉਸ ਟਾਈਮ 'ਤੇ ਕਦੀ ਅਸੀਂ ਸੋਚਿਆ ਵੀ ਨਹੀਂ ਸੀਗਾ ਕਿ ਕਿਹੜੇ ਲਾਅ ਹੁਣ ਜੇ ਲੈਟਸ ਟੈਕਸੇਸ਼ਨ ਲਾਅ ਮੈਂ ਪੜ੍ਹਿਆ ਸੀਗਾ ਇੰਡੀਆ, ਉਹ ਇੱਥੇ ਹੁਣ ਕਿਉਂ। ਸੋ ਉਹ ਹੌਲੀ ਹੌਲੀ ਕਰਕੇ ਤੁਸੀਂ ਕਿਵੇਂ ਪ੍ਰੈਕਟੀਕੈਲਿਟੀ ਦੇ ਵਿੱਚ ਐਂਡ ਤੁਸੀਂ ਨੌਲੇਜ ਨੂੰ ਕਿਵੇਂ ਪ੍ਰੈਕਟੀਕਲ ਮੈਟਰਸ ਦੇ ਵਿੱਚ ਤੁਸੀਂ ਕਹੋ ਤੁਸੀਂ ਉਹਨੂੰ ਅਪਲਾਈ ਕਰਦੇ ਹੋ, ਉਹ ਹੌਲੀ ਹੌਲੀ ਕਰਕੇ ਇਟ ਆਲ ਕਮਸ ਵਿਦ ਦ ਟਾਈਮ, ਐਂਡ eventually it becomes a part of your practice. ਅੱਛਾ। ਫਿਰ ਤੁਹਾਡਾ ਇੱਦਾਂ ਕਦੋਂ ਮਨ ਬਣਿਆ ਕਿ ਨਾ ਆਪਾਂ ਆਪਣੀ ਫਰਮ ਸ਼ੁਰੂ ਕਰੀਏ, ਜਾਂ ਲਮਾਰਸ਼ ਆਪਾਂ ਹੁਣ ਮੈਂ ਜਦੋਂ ਮੈਕਡਰਮਿਡ ਲਮਾਰਸ਼ ਸੀਗਾ ਨਾ, ਤਾਂ ਮੇਰਾ ਉਸ time 'ਤੇ ਕਦੇ ਵੀ ਨਹੀਂ ਸੀਗਾ ਕਿ ਮੇਰੇ ਅੱਜ ਵੀ ਮੈਂ ਬੇਸਿਕਲੀ ਆਈ ਡੀਲ ਮੈਕਸੀਮਮ ਲਾਈਕ ਮੇਰੀ ਪ੍ਰੈਕਟਿਸ ਹੀ ਹੈਗੀ ਹੈ, ਮੈਜੋਰਿਟੀ ਆਫ ਪ੍ਰੈਕਟਿਸ ਇਨ ਕਾਰਪੋਰੇਟ ਲਾਅ, ਇਮੀਗ੍ਰੇਸ਼ਨ ਲਾਅ ਅਤੇ ਰੀਅਲ estate and a bit of family. And there's a bit of wills and estates for corporate, ਉਹ ਅਸੀਂ ਕਰੀ ਜਾਂਦੇ ਹਾਂ ਨਾ। ਸੋ ਦਿਸ ਇਜ਼ ਦ ਕ੍ਰਿਮੀਨਲ ਜਿਹੜਾ ਹੈਗਾ, ਮੈਂ ਐਂ ਕਹਿ ਲਓ ਕਿ I don't like to deal it. It's because it's I don't have time for that, but ਮੈਂ ਕ੍ਰਿਮੀਨਲ ਮੈਟਰਸ ਵੀ ਟੇਕ ਕੇਅਰ ਕਰਦਾ ਹਾਂ। ਜਦੋਂ ਹੁਣ ਕੋਈ ਕਾਰਪੋਰੇਟ ਹੋ ਗਿਆ ਜਾਂ ਕੋਈ ਹੋਰ ਚੀਜ਼ ਹੋ ਗਿਆ, ਕਲਾਇੰਟ ਪੀਪਲ ਡੋਂਟ ਵਾਂਟ ਟੂ ਗੋ ਐਨੀਵੇਅਰ ਐਲਸ, ਉਹ ਕਹਿੰਦੇ ਕਿ Atinder you take care of it, ਹੈ ਨਾ। I do a bit of criminal as well, but only ਜੇ ਕੋਈ impose ਹੋਵੇ ਤਾਂ ਉਹ ਇਹ ਨਹੀਂ ਹੈ ਕਿ I just take a matter because I'm in a practice ਕਿ ਮੈਂ criminal lawyer ਹਾਂ, ਨਹੀਂ। ਸੋ ਉਹ ਜਿਹੜੀ ਚੀਜ਼ ਜਿਹੜੀ ਹੈਗੀ ਹੈ ਕਿ ਜਿਹੜੀ ਪ੍ਰੈਕਟਿਸ ਹੈਗੀ ਹੈ ਕਿ ਹਾਂ ਆਪਣੀ ਫਰਮ ਕਦੋਂ, ਉਸ ਟਾਈਮ 'ਤੇ ਮੈਨੂੰ ਯਾਦ ਹੈ ਕਿ ਮੈਂ ਜਦੋਂ ਇਹ ਨਾ ਗੱਲ ਹੈਗੀ 2014 ਦੇ ਮਿਡ ਦੀ 14 ਦੇ ਅਕਤੂਬਰ ਦੀ। ਸੋ
ਮੈਨੂੰ ਇਮੀਗ੍ਰੇਸ਼ਨ ਦੀ ਨੌਲੇਜ ਤਾਂ ਖੈਰ ਪਹਿਲਾਂ ਤੋਂ ਹੀ ਸੀਗੀ before my practice as well, and before I became a lawyer I used to do a lots of I used to help people in ਜੋ ਉਸ ਟਾਈਮ ਤੇ 2010-11-12 ਉਹ ਨੌਲੇਜ ਤਾਂ ਖੈਰ ਅਸੀਂ ਮੈਂ ਬਰਸ਼ ਅਪ ਕਰਦਾ ਹੀ ਸੀਗਾ ਆਲ ਦਾ ਟਾਈਮ। ਬਟ 2014 ਦੇ ਵਿੱਚ ਇੱਕ ਕੁਰਦਿਸਤਾਨ ਜਗ੍ਹਾ ਹੈਗੀ ਹੈ ਇਰਾਕ ਇਮਰਾਨ ਦੇ ਵਿੱਚ। ਸੋ ਸਾਡੇ ਕੋਲ ਇੱਕ ਕਲਾਇੰਟ ਸੀਗਾ, ਉਹਨੇ ਕਿਹਾ ਕਿ ਉਹ ਕੁਰਦਿਸ਼ ਇਨਵੈਸਟਰਸ ਲੈ ਕੇ ਆਉਣੇ ਆ। ਅੱਛਾ ਜੀ। ਆਪਾਂ ਸਸਕੈਚੂਅਨ ਦੇ ਵਿੱਚ ਬਿਕੋਜ਼ ਦੇ ਵਾਂਟ ਟੂ ਇਨਵੈਸਟ ਮਨੀ। ਸੋ ਬੇਸਿਕਲੀ ਉਸ ਟਾਈਮ ਤੇ ਸੀਗਾ ਕਿ ਉਹਨਾਂ ਦੇ ਕੁਰਦਿਸਤਾਨ ਦੇ ਇਨਵੈਸਟਰਸ ਦੇ ਵਾਂਟਡ ਟੂ ਕਮ ਟੂ ਕੈਨੇਡਾ ਐਨੀ ਹਾਊ, ਅਤੇ ਦੇ ਵਾਂਟਡ ਦ ਪਰਸਨ ਓਵਰ ਹੇਅਰ, ਉਹਨਾਂ ਨੇ ਕਿਹਾ ਕਿ ਸਾਨੂੰ ਅਸੀਂ ਉੱਥੋਂ ਲੈ ਕੇ ਆਉਣਾ ਚਾਹੁੰਦੇ ਹਾਂ ਅਤੇ ਇੱਕ ਟ੍ਰੇਡ ਮਿਸ਼ਨ ਕਰਨਾ ਚਾਹੁੰਦੇ ਹਾਂ। ਅਤੇ ਮੈਂ okay then that was when then what we did was ਕਿ ਅਸੀਂ apply so there was numerous people who wanted to come, not numerous, it should be like you can say around 20 to 30 investors। ਅੱਛਾ ਜੀ, ਠੀਕ ਹੈ। ਸੋ ਇੱਕ ਨਾ ਟ੍ਰੇਡ ਸ਼ੋ ਵੀ ਸੀਗਾ ਟੋਰਾਂਟੋ ਦੇ ਵਿੱਚ ਦਸੰਬਰ ਦੇ ਵਿੱਚ। ਸੋ ਆਪਾਂ ਕਰਦੇ ਕਰਾਉਂਦੇ ਹਾਂ, ਸਭ ਕੁਛ ਕਰਦੇ ਹਾਂ, ਫਾਈਨਲ ਕਿੰਨੇ ਆਉਣਾ ਕੀ ਨਹੀਂ ਹੈ, ਉਹ ਟਾਈਮ ਲੱਗ ਗਿਆ। ਐਨੀ ਹਾਊ ਇਹ ਚੀਜ਼ ਨੂੰ ਦੈਨ ਵੀ ਅਪਲਾਈਡ ਫॉर देयर ਬਿਜ਼ਨਸ ਵੀਜ਼ਾਸ ਹੈ ਨਾ। ਸੋ ਐਂਡ ਬਿਕੋਜ਼ ਉਸ ਤੋਂ ਪਹਿਲਾਂ ਨਾ ਉਹਨਾਂ ਦੇ ਜਾਰਡਨ I had a chance to meet with the commissioner over there for Canada for immigration, who was in Jordan I believe। He came to Saskatchewan, ਉਹਨੂੰ ਮਿਲੇ ਵੀ ਸੀਗੇ ਅਤੇ ਉਹਨੂੰ ਦੱਸਿਆ ਸੀਗਾ ਕਿ ਅਸੀਂ ਐਂ ਕਰਨ ਲੱਗੇ ਹਾਂ, ਰਾਈਟ। ਅਤੇ ਆਖਿਆ ਠੀਕ ਹੈ। ਤਾਂ ਨੋਰਮਲੀ ਦ ਨੋਰਮਲ ਟਾਈਮ ਟੂ ਗੈਟ ਦ ਵੀਜ਼ਾਸ ਯੂਜ਼ ਟੂ ਬੀ ਉਸ ਕੰਟਰੀਜ਼ ਦੇ ਵਿੱਚ ਉਸ ਟਾਈਮ 'ਤੇ 5-5 6-6 ਮਹੀਨੇ 4-4 ਮਹੀਨੇ। ਸੋ ਵੀ ਅਪਲਾਈਡ ਫॉर ਦੈਮ ਇਨ ਨਵੰਬਰ ਹੈ ਨਾ। ਤਾਂ ਨਹੀਂ ਵੀ ਅਪਲਾਈਡ ਫॉर ਦੈਮ ਹਾਂ ਨਵੰਬਰ ਦਸੰਬਰ ਦੇ ਵਿੱਚ ਹੈ ਨਾ। ਸਾਨੂੰ ਸੀਗਾ ਕਿ ਦਸੰਬਰ ਵਾਲਾ ਟ੍ਰੇਡ ਮਿਸ਼ਨ ਨਹੀਂ ਉਹਨਾਂ ਨੇ ਅਟੈਂਡ ਕੀਤਾ, ਤਾਂ ਮੇ ਬੀ ਸਮਥਿੰਗ ਦੇਰ ਵਾਜ਼ ਸਮਥਿੰਗ ਇਨ ਮੇ ਔਰ ਜੂਨ ਐਜ਼ ਵੈਲ। ਮੈਂ ਕਿਹਾ ਉਹਦੇ ਹਿਸਾਬ ਨਾਲ ਆ ਜਾਣਗੇ। ਹਾਂਜੀ। ਹਾਊਐਵਰ ਹੁਣ ਉਹ ਮਿਲੇ ਤਾਂ ਸੀਗੇ ਉਹ ਜਾਰਡਨ ਦੇ ਜਿਹੜੇ ਇੱਥੇ ਕਮਿਸ਼ਨਰ ਆਏ ਸੀ, ਹੈ ਨਾ, ਉਹਨਾਂ ਨੂੰ ਪਤਾ ਹੀ ਸੀਗਾ ਕਿ ਅਸੀਂ ਗੱਲ ਕਰਦੇ ਪਏ ਹਾਂ। ਅਸੀਂ ਐਪਲੀਕੇਸ਼ਨ ਲਗਾਈਆਂ ਸਾਰਿਆਂ ਦੀ ਇਨਵੈਸਟਰਸ ਦੀਆਂ, ਐਂਡ ਦ ਐਪਲੀਕੇਸ਼ਨ ਦੇ ਵਰ ਗਿਵਨ ਵੀਜ਼ਾਸ ਵਿਦਿਨ 3 to 4 days। ਅੱਛਾ ਜੀ। ਐਂਡ ਬਿਕੋਜ਼ ਮੈਨੂੰ ਤਾਂ ਆਈ ਵਾਜ਼ 200% ਸ਼ਿਓਰ ਕਿ ਨੋਰਮਲੀ ਉਹ ਪ੍ਰੋਸੈਸਿੰਗ ਟਾਈਮ ਵਾਜ਼ 60-90 days 120 days ਕਿ ਇਹਨਾਂ ਦਾ ਜੇ ਆਉਣਾ ਹੈ ਤਾਂ ਇਹ ਕਿਸੇ ਵੀ ਟਾਈਮ 'ਤੇ ਦਸੰਬਰ ਵਾਲਾ ਟ੍ਰੇਡ ਸ਼ੋ ਨਹੀਂ ਕਰ ਪਾਉਣਗੇ। ਹਾਂਜੀ। ਸੋ ਮੈਂ ਉਹਦੇ ਅਕੋਰਡਿੰਗਲੀ ਆਪਣੀ ਵਕੇਸ਼ਨ ਵੀ ਪਲਾਨ ਕੀਤੀ ਹੋਈ ਟੂ ਗੋ ਬੈਕ ਟੂ ਇੰਡੀਆ ਐਂਡ ਮਾਈ ਡੈਡ। ਹੋਇਆ ਕਿ somewhere in December something which day, so ਮੇਰੇ ਡੈਡ ਨੇ ਜਾਣਾ ਫਲਾਈ ਕਰਨਾ ਸੀਗਾ ਮੌਂਟਰੀਅਲ ਨੂੰ ਐਂਡ ਦੈਨ ਟੂ ਇੰਡੀਆ, ਐਂਡ ਮੈਂ ਫਲਾਈ ਕਰਨਾ ਸੀ ਉਸ ਤੋਂ ਅਗਲੇ ਦਿਨ ਮੈਂ ਫਲਾਈ ਕਰਨਾ ਸੀ ਟੂ ਟੋਰਾਂਟੋ ਐਂਡ ਦੈਨ ਟੂ ਇੰਡੀਆ। ਸੋ ਮੈਂ ਇੱਥੇ ਏਅਰਪੋਰਟ 'ਤੇ ਡਰੋਪ ਕਰਨ ਵਾਸਤੇ ਆਇਆ ਅਤੇ ਮੈਂ ਆਪਣੇ ਆਪ ਆਪਾਂ 24 ਘੰਟੇ ਪਹਿਲਾਂ ਕਰਦੇ ਹੁੰਦੇ ਚੈੱਕ ਇਨ। ਮੈਂ ਚੈੱਕ ਇਨ ਕਰਕੇ ਅਤੇ ਮੈਂ ਵੈਂਟ ਬੈਕ ਟੂ ਆਫਿਸ। ਕੱਲ੍ਹ ਦੀ ਫਲਾਈਟ ਹੈਗੀ ਹੈ। ਸੋ I got a call from immigration that they have been allotted visas and they are coming and then ਅਸੀਂ ਫੋਨ ਕੀਤਾ ਕਿ ਹਾਂਜੀ, ਉਹ ਕਹਿੰਦੇ ਜੀ ਅਸੀਂ ਪਰਸੋਂ ਦੀ ਫਲਾਈਟ 'ਤੇ ਆ ਰਹੇ ਹਾਂ। ਅੱਛਾ। ਵੀ ਆਰ ਪਲੈਨਿੰਗ ਟੂ ਫਾਈਨਲਾਈਜ਼ ਦ ਪਰਸਨ। ਤਾਂ ਮੈਂ ਉਹਨਾਂ ਨੂੰ ਕਹਾਂ ਕਿ ਤੁਸੀਂ ਬਿਕੋਜ਼ ਇਟ ਵਾਜ਼ ਵੈਰੀ ਅਨਪਲੈਨਡ ਬਿਕੋਜ਼ ਆਈ ਵਾਜ਼ ਗੋਇੰਗ ਬੈਕ ਟੂ ਇੰਡੀਆ ਨਾ। ਤਾਂ ਫਿਰ ਮੈਨੂੰ ਕਿਹਾ ਗਿਆ ਕਿ ਤੁਸੀਂ ਦੈਟ ਯੂ ਕੈਂਸਲ ਯੂਰ ਇੰਡੀਆ ਟ੍ਰਿਪ for now and you fly to Toronto to receive them। Acha ji। So and then there was somebody from immigration as well, I believe, mujhe yaad nahi us cheez pe, who also asked us। So then I went फिर मैं अपनी वो flight cancel करके I went to Toronto। मैं receive करके उन्होंने I just helped them out for the trade, ਜਿਹੜਾ 2 ਦਿਨਾਂ ਬਾਅਦ trade show ਸੀਗਾ। ਉਹ ਟ੍ਰੇਡ ਸ਼ੋ ਅਸੀਂ ਹੈਲਪ ਆਊਟ ਕੀਤਾ ਹੈ ਨਾ, ਜੋ ਵੀ ਹੈ ਨਾ ਟ੍ਰੇਡ ਸ਼ੋ ਉਹਨੂੰ ਦਿਖਾਇਆ। ਉਸ ਤੋਂ ਬਾਅਦ ਵੀ ਹਾਇਰਡ ਆ ਬੱਸ ਓਵਰ ਦੇਅਰ ਵਟਐਵਰ।
ਐਂਡ ਦੈਨ ਉਸ ਤੋਂ ਬਾਅਦ ਮੈਨੂੰ ਯਾਦ ਹੈ ਕਿ ਮੈਂ ਦੈਨ ਵੀ ਹੈਵ ਟੂ ਬ੍ਰਿੰਗ ਆਲ ਆਫ them ਟੂ Saskatchewan. ਅੱਛਾ ਜੀ। ਬਿਕੋਜ਼ Saskatchewan ਦੇ ਉੱਤੇ ਸੀਗੇ ਇੱਥੇ ਮੈਂ ਉੱਥੇ ਓਵਰ ਦਾ ਫੋਨ ਇੱਥੇ ਸਭ ਨੂੰ ਕਿਹਾ ਕਿ ਤੁਸੀਂ ਸੈਮੀਨਾਰਸ ਅਰੇਂਜ ਕਰੋ ਫਿਰ 3 ਦਿਨ ਵਾਸਤੇ ਹੈ ਨਾ। ਉਹਦੇ ਵਿੱਚ ਅਸੀਂ ਇੱਕ ਸੈਮੀਨਾਰ ਇੱਕ ਐਂਟਰਪ੍ਰੇਨਿਓਰ ਯੂਨਿਟ ਤੋਂ ਵੀ ਲਵਾਇਆ ਸੀਗਾ Saskatchewan SINP Saskatchewan ਇਮਿਗ੍ਰੈਂਟ ਨੋਮੀਨੀ ਪ੍ਰੋਗਰਾਮ ਦੇ ਉਸ ਟਾਈਮ 'ਤੇ ਮੈਨੂੰ ਨਾਮ ਭੁੱਲ ਗਿਆ ਉਸ ਟਾਈਮ ਡਾਇਰੈਕਟਰ ਦਾ ਕੀ ਨਾਮ ਸੀਗਾ ਬਟ ਉਹਨੇ ਹੀ ਆਲਸੋ ਸੋ ਵੀ ਡਿਡ we organized seminars for the investors. So basically after the Toronto mission we just brought the investors to Saskatchewan ਇੱਥੇ ਫਿਰ Saskatchewan ਤੋਂ ਫਿਰ ਅਸੀਂ ਡੈਲਟਾ ਬੈਸਪਰੋ ਦੇ ਵਿੱਚ ਸੈਮੀਨਾਰਸ ਕੀਤੇ ਸੀਗੇ ਸਟੈਪ ਵਾਲਿਆਂ ਨੇ ਪ੍ਰੈਜੈਂਟੇਸ਼ਨ ਕੀਤੀ ਸੀਗੀ Saskatchewan ਐਂਟਰਪ੍ਰੇਨਿਓਰ Saskatchewan ਇਮੀਗ੍ਰੈਂਟ ਨੋਮੀਨੀ ਪ੍ਰੋ ਉਹਨਾਂ ਨੇ ਕੀਤੀ ਸੀਗੀ ਪਲੱਸ ਅਦਰ ਸਮ ਮਿਨਿਸਟਰ and last presentation was from us that how ਪਹਿਲਾਂ ਤਾਂ ਇਹ ਸੀਗਾ ਕਿ ਤੁਸੀਂ Saskatchewan 'ਚ ਕਿਵੇਂ what will Saskatchewan bring to your table ਹੈ ਨਾ Saskatchewan ਤੁਹਾਨੂੰ ਕਿਵੇਂ ਤੁਹਾਨੂੰ Saskatchewan 'ਚ ਇਨਵੈਸਟਮੈਂਟ ਕਿਉਂ ਕਰਨੀ ਚਾਹੀਦੀ ਹੈ ਵੀ ਤੁਹਾਨੂੰ ਕੀ ਹੈਗੇ ਨੇ ਤੁਹਾਡੇ ਸੋ ਕਾਲਡ ਐਜ਼ what are the incentives how ਪਹਿਲੀ ਗੱਲ ਤਾਂ ਫਾਈਨੈਂਸ਼ੀਅਲ ਇਨਸੈਂਟਿਵਸ ਕੀ ਸੀਗੇ ਫਿਰ ਕਹਿੰਦੇ ਸੀ ਤੁਹਾਡੇ ਇਮੀਗ੍ਰੇਸ਼ਨ ਇਨਸੈਂਟਿਵਸ ਕੀ ਸੀਗੇ ਐਂਡ ਹਾਊ ਯੂਰ ਬਿਜ਼ਨਸ ਕੁਡ ਬੀ ਇਫੈਕਟਿਵ। ਅੱਛਾ ਜੀ। ਸੋ ਉਹਦੇ ਇਹਨੂੰ ਸਭ ਨੂੰ ਸੋਚਦਿਆਂ ਹੋਇਆਂ ਉਹ ਸਾਰੇ ਅਸੀਂ ਪਲਾਨ ਕੀਤੇ ਸੀਗੇ ਪ੍ਰੈਜੈਂਟੇਸ਼ਨਸ ਸਟੈਪ ਨੇ ਕੀਤੀ ਸੀਗੀ SINP ਨੇ ਕੀਤੀ ਸੀਗੀ ਉਹ ਸਭ ਤੋਂ ਆਖਰ ਪ੍ਰੈਜੈਂਟੇਸ਼ਨ ਸਾਡੀ ਲਾਅ ਫਰਮ ਦੀ ਸੀਗੀ ਕਿ ਹਾਂਜੀ ਜੇ ਤੁਹਾਨੂੰ ਲੱਗਦਾ ਹੈ ਕਿ considering all those things considering listening to all the seminars if you made a mind that you wish to invest and do a business in Saskatchewan in accordance to the and want to apply for a Saskatchewan immigrant nominee program under the entrepreneur stream how we can help you. And then ਫਿਰ ਉਸ ਤੋਂ ਬਾਅਦ ਜਦੋਂ ਉਹ ਸੈਮੀਨਾਰ ਸੀਗੇ that was 1 or 2 days ਸੀਗਾ ਸੀ ਉਸ ਤੋਂ ਬਾਅਦ ਦੈਨ ਉਹਨਾਂ ਦੀਆਂ 1-to-1 ਕੰਸਲਟੇਸ਼ਨ ਸੀਗੀਆਂ ਲਾਇਰਸ ਦੇ ਨਾਲ ਸਾਡੇ ਨਾਲ ਐਂਡ ਦੈਨ ਵੀ ਡਿਡ ਦੈਟ ਐਂਡ ਦੈਨ ਵੀ ਅਪਲਾਈਡ ਫॉर ਲੋਟ ਆਫ ਥਿੰਗ। ਅੱਛਾ ਜੀ। ਸੋ ਉਸ ਤੋਂ ਇਹ ਦਿਸ ਵਾਸ ਦ ਫਸਟ ਥਿੰਗ ਵਿਚ ਯੂ ਕੈਨ ਸੇ ਕਿ ਇਸ ਤੋਂ ਪਹਿਲਾਂ ਮੈਂ ਇਮੀਗ੍ਰੇਸ਼ਨ ਦੀ ਨੌਲੇਜ ਰੱਖਦਾ ਸੀਗਾ ਐਗਜ਼ੀਕਿਊਸ਼ਨ ਸੀਗੀ ਦਿਸ ਵਾਸ ਇਨ ਦਿਸ ਈਅਰ 2014 I was a lawyer ਹੈ ਨਾ so then I started and this was a big success for me because this happened in 2014 December and this was a big thing for a first year lawyer to do you know ਹਾਂਜੀ and then eventually then I started then ਫਿਰ ਉਸ ਤੋਂ ਬਾਅਦ ਫਿਰ ਮੇਰੀ you know practice I started progressing in this this is one of the major field which I practice in immigration and corporate commercial. ਤੇ ਜਿਹੜੇ ਉਹ ਕਿਰਗਿਸਤਾਨ ਵਾਲੇ ਇਨਵੈਸਟਰ ਸੀਗੇ ਉਹਨਾਂ ਨੂੰ ਤੁਸੀਂ ਕ੍ਰੈਕ ਕਿੱਦਾਂ ਕੀਤਾ? ਉਹ ਕੁਰਦਿਸਤਾਨ ਦੇ ਜਿਹੜੇ ਸਾਡੇ ਨਾਲ ਕੋਈ ਨੋਨ ਸੀਗਾ ਇੱਥੇ ਸਾਡੇ ਕਲਾਇੰਟ ਹੀ ਸੀਗਾ ਤੇ ਵੈਰੀ ਗੁੱਡ ਫਰੈਂਡ ਐਜ਼ ਵੈਲ ਹੁਣ ਵੀ ਇੱਥੇ ਕੰਸਟਰਕਸ਼ਨ ਬਿਜ਼ਨਸ ਦੇ ਵਿੱਚ ਹੈ ਹੀ ਵਾਸ ਫਰਮ ਕੁਰਦਿਸਤਾਨ। ਅੱਛਾ ਜੀ। ਤੇ ਉਹਦੇ ਜਾਣਨ ਨੂੰ ਉਹਨੂੰ ਸਭ ਦਾ ਪਤਾ ਸੀਗਾ ਉੱਥੇ ਉੱਧਰਲੇ ਟਾਈਮ ਦੈਨ ਹੀ ਵਾਂਟਡ ਦ ਹੀ ਆਲਸੋ wanted that investors to come to Canada to you know and them to explore the opportunity over here. Achha ji. So he was the person and then he had a confidence with us on us anyways. Achha ji. And then ਉੱਥੋਂ ਅਸੀਂ ਹੌਲੀ ਕਰਕੇ ਫਿਰ you know and then those people they came to Canada and then some of them decided to start their businesses over here. ਤੇ ਤੁਹਾਡੀ ਸਪੈਸ਼ਲਿਟੀਜ਼ ਇਨ ਇਮੀਗ੍ਰੇਸ਼ਨ ਸਰਵਿਸ ਹੈ ਨਾ ਹਾਂਜੀ ਤੇ ਉਹਦੇ ਰਿਗਾਰਡਿੰਗ ਅਗਰ ਤੁਹਾਡੇ ਤੋਂ ਮੈਂ ਜਾਣਨਾ ਚਾਹਾਂ ਤੁਸੀਂ ਥੋੜਾ ਦੱਸੋ ਕਿ ਸਭ ਨਾਲੋਂ ਸਮ ਆਫ ਦਾ ਈਜ਼ੀਐਸਟ ਵੇਜ਼ ਟੂ ਕਮ ਟੂ ਕੈਨੇਡਾ ਇਨ ਸਸਕੈਚੁਅਨ ਇਨ ਕੈਨੇਡਾ ਸਸਕੈਚੁਅਨ ਆਪਾਂ ਜੇ ਈਜ਼ੀਐਸਟ ਵੇ ਦੇਖੋ ਹਰ ਇੱਕ ਕੇਸ ਤੋਂ ਡਿਫਰੈਂਟ ਹੁੰਦਾ ਸੋ ਜੇ ਮੈਂ ਕਹਾਂਗਾ ਸਭ ਤੋਂ ਈਜ਼ੀਐਸਟ ਵੇ ਕੀ ਹੈ ਇਹਦਾ ਆਨਸਰ ਕੁਛ ਵੀ ਨਹੀਂ ਹੋਏਗਾ ਈਜ਼ੀਐਸਟ ਹੈ ਕੀ ਅੱਛਾ ਜੀ ਬੇਸਿਕਲੀ ਜਸਟ ਸਟਰੀਮਸ ਡਿਫਰੈਂਟ ਸਟਰੀਮਸ ਨੇ starting from students starting from
entrepreneurs, starting from corporate clients, starting from bigger companies who are coming over there for business, starting from the express entry for skilled labor. So there are different streams. So sab to easy way, if you really ask me, this is a मतलब काफ़ी ज़्यादा ਚੈਲੰਜਿੰਗ ਕੁਐਸਚਨ ਵੀ ਹੋਏਗਾ ਤੇ ਨਾਲੇ ਇਹਦਾ ਆਨਸਰ ਵੀ ਕੋਈ ਨਹੀਂ ਹੋਏਗਾ ਸਭ ਤੋਂ ਈਜ਼ੀ ਵੇ ਕੀ ਹੈ ਸੋ ਇਹ ਡਿਪੈਂਡ ਕਰਦਾ ਹੈ ਕਿ ਤੁਸੀਂ ਕਿਹੜੇ ਵੇ ਤੋਂ ਜਾਂ ਕਿਹੜੀ ਸਟਰੀਮ 'ਚੋਂ ਕਰਨਾ ਚਾਹ ਰਹੇ ਹੋ ਸੋ ਇਟ ਆਲ ਡਿਪੈਂਡਸ ਜੇ ਕੋਈ ਬੰਦਾ ਆ ਇੰਡੀਆ ਦੇ ਵਿੱਚ ਪੰਜਾਬ ਦੇ ਵਿੱਚ ਤੇ ਉਹਨੇ ਸਿਰਫ ਆਪਣੀ PR ਕਰਵਾਉਣੀ ਹੈ ਤੇ ਉਹ ਹੁਣ ਕੀ ਕਰੇ ਕਿ ਉਹ ਬਿਜ਼ਨਸ ਇਨਵੈਸਟਮੈਂਟ ਵੱਲ ਦੇਖੇ ਜਾਂ ਦੇਖੋ ਇਹਦਾ ਇਹ ਕੁਐਸਚਨ ਹੀ ਗਲਤ ਹੈ ਆਪਣਾ ਸੋ ਇਹ ਕੁਐਸਚਨ ਜੇ ਕਿਸੇ ਨੇ ਆਪਣੀ PR ਕਰਵਾਉਣੀ ਹੈ ਉਹ ਐ ਨਹੀਂ ਪਹਿਲਾਂ ਹੁੰਦਾ ਹੈ ਕਿ ਉਹ PR ਵਾਸਤੇ ਐਲੀਜੀਬਲ ਕਿਵੇਂ ਹੋ ਸਕਦਾ ਇਹ ਆਨਸਰ ਹੋਣਾ ਚਾਹੀਦਾ ਹੁਣ PR ਵਾਸਤੇ ਐਲੀਜੀਬਲ ਕੋਈ ਪੇਰੈਂਟ ਐਂਡ ਗ੍ਰੈਂਡ ਪੇਰੈਂਟ ਹੋ ਸਕਦਾ ਹੈ ਥਰੂ ਅ ਪੇਰੈਂਟ ਐਂਡ ਗ੍ਰੈਂਡ ਪੇਰੈਂਟ ਸਟਰੀਮ ਠੀਕ ਹੈ ਕੋਈ ਇੱਕ ਬੱਚਾ ਜੋ ਸਕੂਲ ਤੋਂ ਨਿਕਲਿਆ ਹੈ 12ਵੀਂ ਤੋਂ ਬਾਅਦ ਉਹ ਹੋ ਸਕਦਾ ਥਰੂ ਅ ਸਟੂਡੈਂਟ ਵੀਜ਼ਾ ਕੋਈ ਇੱਕ ਪ੍ਰੋਫੈਸ਼ਨਲ ਜੋ ਕਿ ਇੰਜੀਨੀਅਰਿੰਗ ਕਰਨ ਤੋਂ ਬਾਅਦ ਉਹਨੇ 4-5 ਸਾਲ ਦਾ ਐਕਸਪੀਰੀਅੰਸ ਲਿਆ ਹੈ ਥਰੂ ਅ ਜੋਬ ਉਹ ਹੋ ਸਕਦਾ ਹੈ ਐਂਟਰਪ੍ਰੀਨਰ ਹੋ ਸਕਦਾ ਥਰੂ ਐਕਸਪ੍ਰੈਸ ਐਂਟਰੀ ਸਕਿਲਡ ਕੈਟੇਗਰੀ ਸਟਰੀਮ ਸੋ ਉਸ ਤੋਂ ਇਲਾਵਾ ਕੋਈ ਵੈਲਡਰ ਹੋ ਸਕਦਾ ਹੈ ਥਰੂ ਟ੍ਰੇਡ ਸਟਰੀਮਸ ਸੋ ਇਹਦੇ ਆਨਸਰਸ ਕਾਫੀ ਜ਼ਿਆਦਾ ਡਿਫਰੈਂਟ ਹਰ ਇੱਕ ਬੰਦੇ ਦੀ ਹੁਣ ਕੋਈ ਫਾਰਮਰ ਜੇ ਕੋਈ ਆਪਣਾ ਇੰਡੀਆ 'ਚ ਖੇਤੀ ਕਰਦੇ ਪਏ ਨੇ ਉਹ ਇੱਥੇ ਫਾਰਮ ਕੈਟੇਗਰੀ 'ਚ ਵੀ ਆ ਸਕਦੇ ਨੇ ਅੱਛਾ ਜੀ ਸੋ ਇਹ ਹਰ ਇੱਕ ਬੰਦੇ ਦਾ ਹਿਸਾਬ ਦਾ ਡਿਫਰੈਂਟ ਓਕੇ ਸੋ ਉਹਨਾਂ ਦੀ ਫਾਰਮ ਕੈਟੇਗਰੀ ਵਾਲੇ ਆ ਜਿਹੜੇ ਆਪਣੇ ਫਾਰਮਰਸ ਕਾਫੀ ਨੇ ਪੰਜਾਬ ਦੇ ਹਾਂਜੀ ਤੇ ਉਹ ਸਸਕੈਚੁਅਨ ਦੀਆਂ ਫਾਰਮ ਕੈਟੇਗਰੀ ਸਟਰੀਮ ਚੱਲਦੀ ਹੈ ਉਹਦੇ ਅਕੋਰਡਿੰਗਲੀ ਉਹਨੂੰ ਐਕਸਪਲੋਰ ਕਰ ਸਕਦੇ ਉਹ ਹਰ ਇੱਕ ਦੇ ਸੈਪਰੇਟ ਹੋਣਗੇ ਦੇਖੋ ਕਈ ਵਾਰੀ ਕੀ ਹੁੰਦਾ ਕਿ ਆਪਣੇ ਇੰਡੀਆ ਦੇ ਵਿੱਚ ਜਿਹੜੀ ਜ਼ਮੀਨ ਹੁੰਦੀ ਹੈ ਉਹ ਹੁੰਦੀ ਹੈ ਆਪਣੇ ਐਨਸੈਸਟਰਸ ਦੇ ਨਾਮ 'ਤੇ ਜਿਵੇਂ ਫਾਦਰ ਸਾਹਿਬ ਦੇ ਨਾਮ 'ਤੇ ਹੋ ਗਈ ਜਾਂ ਗ੍ਰੈਂਡਫਾਦਰ ਦੇ ਨਾਮ 'ਤੇ ਹੋ ਗਈ ਉਹ ਬਾਅਦ 'ਚ ਉਹਨਾਂ ਨੇ ਡਿਸਟਰੀਬਿਊਟ ਕੀਤੀ ਨਹੀਂ ਹੁੰਦੀ ਟੈਕਨੀਕਲੀ ਦੇ ਆਰ ਨਾਟ ਦ ਓਨਰ ਆਫ ਦ ਫਾਰਮ ਸਟਰੀਮਸ ਐਂਡ ਇੱਥੋਂ ਦੀ ਸਟਰੀਮ ਹੈਗੀ ਆ ਫਾਰਮ ਕੈਟੇਗਰੀ ਉਹ ਕਹਿੰਦੇ ਕਿ ਤੁਹਾਡੇ ਕੋਲ ਐਸੈਟਸ ਕਿੰਨੇ ਹੈਗੇ ਨੇ ਐਕਸਪੀਰੀਅੰਸ ਕਿੰਨਾ ਹੈਗਾ ਤੁਸੀਂ ਕੀ ਕਰਦੇ ਉਹ ਅਸੈਸ ਕਰਨਾ ਪੈਂਦਾ ਕਿ ਤੁਸੀਂ ਕਿਵੇਂ ਐਲੀਜੀਬਲ ਹੋ ਅੱਛਾ ਜੀ ਐਂਡ ਐਲੀਜੀਬਲ ਹੋ ਵੀ ਕਿ ਨਹੀਂ ਅੱਛਾ ਜੀ ਤੇ ਇੱਦਾਂ ਦੇ ਕਿਹੜੇ ਪ੍ਰੋਫੈਸ਼ਨਸ ਆ ਤੁਹਾਡੇ ਹਿਸਾਬ ਨਾਲ ਜਿਹੜੇ ਹੁਣ ਕਰੰਟਲੀ ਇਨ ਕੈਨੇਡਾ ਜਾਂ ਇਨ ਸਸਕੈਚੁਅਨ ਡਿਮਾਂਡ 'ਚ ਆ ਸਾਡੇ ਇੱਥੇ ਨਾ ਆਕਿਊਪੇਸ਼ਨ ਇਨ ਡਿਮਾਂਡ ਚੱਲਦੀ ਹੈ ਆਕਿਊਪੇਸ਼ਨ ਇਨ ਡਿਮਾਂਡ ਕੈਟੇਗਰੀ ਹੈਗੀ ਸਕਿਲਡ ਕੈਟੇਗਰੀ ਉਹਦੇ ਵਿੱਚ ਦੇਰ ਨੰਬਰ ਆਫ ਆਕਿਊਪੇਸ਼ਨਸ ਸੋ ਇਹ ਕੀ ਕਰਦੇ ਨੇ ਕਿ ਐਵਰੀ ਫਿਊ ਵੀਕਸ ਜਾਂ ਐਵਰੀ ਮੰਥ ਜਾਂ ਮੰਥ ਐਂਡ ਹਾਫ ਦੇ ਇਹ ਨਾ ਇਹਦਾ ਡਰਾ ਕੱਢਦੇ ਹੁੰਦੇ SINP ਆਕਿਊਪੇਸ਼ਨ ਡਿਮਾਂਡ ਦਾ ਜੇ ਤੁਸੀਂ ਉਹਦੇ ਵਿੱਚ ਤੁਸੀਂ ਉਸ ਪੂਲ ਦੇ ਵਿੱਚ ਐਂਟਰ ਹੋ ਚੁੱਕੇ ਹੋ ਐਂਡ ਇਹ ਫਿਰ ਉਹ ਵੱਖਰੀਆਂ ਫਿਰ ਉਹ ਕੱਢਦੇ ਨੇ ਕਿ ਹਾਂਜੀ ਸਾਨੂੰ ਸਾਡੇ ਆਕਿਊਪੇਸ਼ਨ ਡਿਮਾਂਡ 'ਚ ਅਸੀਂ ਇਹਨਾਂ ਆਕਿਊਪੇਸ਼ਨਸ ਨੂੰ ਇਨਵੀਟੇਸ਼ਨ ਭੇਜੇ ਨੇ ਹੁਣ ਜੇ ਤੁਸੀਂ ਇਨਵੀਟੇਸ਼ਨ ਦੇ ਤੁਹਾਡੇ ਨੰਬਰ ਜਿਹੜਾ ਹੈਗਾ ਜੇ ਤੁਹਾਡਾ ਕੱਟ ਆਫ ਜਿਹੜੀ ਗਈ ਹੈ ਲੈਟਸ ਸੇ 72 ਗਈ ਹੈ ਜਾਂ 74 ਗਈ ਹੈ ਜਾਂ 69 ਗਈ ਹੈ ਤੁਸੀਂ ਉਸ 'ਤੇ ਤੁਹਾਡੀ ਨੰਬਰਸ ਜਿਹੜੇ ਹੈਗੇ ਨੇ ਜਾਂ ਉਹ ਹੈਗੇ ਨੇ 79 ਤੇ 70 ਤੁਹਾਨੂੰ ਇਨਵਾਈਟ ਆ ਜਾਏਗਾ ਟੂ ਅਪਲਾਈ ਫॉर SINP ਐਂਡ ਜਦੋਂ ਸੋ ਉਹ ਆਕਿਊਪੇਸ਼ਨ ਡਿਮਾਂਡ ਦੇ ਨੰਬਰ ਆਫ ਆਕਿਊਪੇਸ਼ਨ ਡਿਮਾਂਡ ਤੇ ਕਈ ਲੋਕੀ ਭਾਜੀ ਵੀਜ਼ਾ ਕਰਾ ਕੇ ਵੀ ਆਉਂਦੇ ਨੇ ਵਿਜ਼ਿਟਰ ਵੀਜ਼ਾ ਤੇ ਕੈਨੇਡਾ ਫਿਰ ਉਸ ਤੋਂ ਬਾਅਦ ਉਹ ਕਹਿੰਦੇ ਨੇ ਕਿ ਬਾਈ ਕਿਸੇ ਤਰ੍ਹਾਂ ਸਾਡਾ ਇੱਥੇ ਪਰਮਾਨੈਂਟ ਸਟੇ ਹੋ ਜਾਵੇ ਹਾਂਜੀ ਦੇਖੋ ਉਹ ਬਥੇਰੇ ਬੰਦੇ ਇੱਥੇ ਕਰਵਾ ਕੇ ਵਿਜ਼ਿਟਰ ਵੀਜ਼ਾ 'ਤੇ ਆਉਂਦੇ ਨੇ ਜੋ ਕਈ ਵਾਰੀ ਕੀ ਹੁੰਦਾ ਕਿ ਉਹ ਆ ਕੇ ਉਹਨਾਂ ਦਾ ਮਨ ਚੇਂਜ ਹੋ ਜਾਂਦਾ ਕਿ ਹਾਂਜੀ ਵੀ ਅਸੀਂ ਵਾਪਸ ਵੀ ਜਸਟ ਵਾਂਟ ਟੂ ਗੈਟ ਬੇਸਿਕਲੀ ਵੀ ਵਾਂਟ ਟੂ ਗੈਟ ਸੈਟਲਡ ਅਪ ਇਨ ਕੈਨੇਡਾ ਰਾਈਟ ਸੋ ਉਹਦੇ ਵਿੱਚ ਕੀ ਹੁੰਦਾ ਹੈ ਕਿ ਕਈਆਂ ਕੋਲੇ ਹੁਣ ਲੈਟਸ ਸੇ ਕਿ ਮੈਂ ਐਜ਼ ਅ ਵਿਜ਼ਿਟਰ ਆਇਆ ਅਤੇ ਮੇਰਾ ਇੱਥੇ ਮੈਂ ਘੁੰਮਣ ਵਾਸਤੇ ਆਇਆ ਸੀ ਅਤੇ ਮੈਂ ਜਦੋਂ ਘੁੰਮਣ ਵਾਸਤੇ ਆਇਆ ਸੀ ਤਾਂ ਮੇਰਾ ਪਲਾਨ ਨਹੀਂ ਸੀਗਾ ਅਤੇ ਹੁਣ ਜਦੋਂ ਮੈਂ ਆ ਗਿਆ ਤਾਂ ਉਸ ਤੋਂ ਬਾਅਦ ਮੈਨੂੰ ਲੱਗਿਆ ਇਹ ਕੰਟਰੀ ਕਿ ਮੈਨੂੰ ਲੱਗਿਆ ਕਿ ਮੈਂ ਆਪਣੀ ਫੈਮਿਲੀ ਨਾਲ ਇੱਥੇ ਮੂਵ ਹੋਣਾ ਚਾਹਾਂਗਾ ਐਂਡ ਲੈਟਸ ਸੇ ਲਾਈਕ ਜੇ ਆਪਾਂ ਗੱਲ ਕਰਦੇ ਹਾਂ ਕਿ ਮੈਂ ਉੱਥੇ ਇੰਡੀਆ ਦੇ ਵਿੱਚ ਇਫ ਆਈ ਵਾਜ਼ ਕੰਸੀਡਰਿੰਗ ਕਿ ਮੈਂ ਆਈ ਟੀ 'ਚ ਕੰਮ ਕਰ ਰਿਹਾ ਹੁਣ ਇੱਥੇ ਸਾਨੂੰ ਕੋਈ ਕਾਰਪੋਰੇਸ਼ਨ ਜਾਂ ਕੋਈ ਇੱਕ ਐਮਪਲੋਇਰ ਕਹਿੰਦਾ ਹੈ ਕਿ ਅਸੀਂ ਤੁਹਾਨੂੰ ਲਾਈਕ ਕੰਸੀਡਰਿੰਗ ਮਾਈ ਐਕਸਪੀਰੀਅੰਸ ਐਂਡ ਮਾਈ ਐਜੂਕੇਸ਼ਨ ਦਾ ਐਮਪਲੋਇਰ ਕਹਿੰਦਾ ਕਿ ਵੀ ਵਿਲ ਬੀ ਆਫਰਿੰਗ ਯੂ LMIA ਠੀਕ ਹੈ
ਤੇ ਫਿਰ ਬੇਸਿਕਲੀ ਟੈਕਨੀਕਲੀ ਉਹ LMIAs ਜਿਹੜੇ ਹੁੰਦੇ ਨੇ, ਤੁਸੀਂ ਉਹ LMIAs ਥਰੂ ਤੁਸੀਂ ਜੇ ਤੁਹਾਨੂੰ ਕੋਈ EMPLOYER ਸਿਲੈਕਟ ਕਰਦਾ ਉਹਦੇ ਤੋਂ ਤੁਸੀਂ ਵਰਕ ਪਰਮਿਟ ਲੈ ਕੇ ਯੂ ਕੈਨ ਸਟਾਰਟ ਵਰਕਿੰਗ ਵਿਦ ਦ EMPLOYER ਐਂਡ ਇਵੈਂਚੁਅਲੀ ਤੁਸੀਂ PR ਲੈ ਸਕਦੇ ਹੋ। ਅੱਛਾ ਜੀ। ਹਾਂਜੀ। ਸੋ ਤੁਸੀਂ ਵਿਜ਼ਿਟਰ ਵੀਜ਼ਾ ਤੇ ਆਏ, ਤੁਹਾਨੂੰ ਕੋਈ ਇੰਪਲੋਇਰ ਮਿਲ ਤੁਹਾਨੂੰ ਗਿਆ? ਜੇ ਕੋਈ ਐਸਾ EMPLOYER ਮਿਲਿਆ, ਪੋਟੈਂਸ਼ੀਅਲ EMPLOYER ਮਿਲਿਆ ਕਿ ਉਹ ਫਸਟ ਆਫ ਆਲ ਵਿਜ਼ਿਟ ਵੀਜ਼ਾ 'ਤੇ ਜਦੋਂ ਆਪਾਂ ਆਉਂਦੇ ਹਾਂ ਨਾ, ਸਾਡਾ ਪਰਪਸ ਜਿਹੜਾ ਹੁੰਦਾ ਨਾ ਵਿਜ਼ਿਟ ਹੁੰਦਾ। ਸਾਡਾ ਪਰਪਸ ਇਹ ਨਹੀਂ ਹੋਣਾ ਚਾਹੀਦਾ ਕਿ ਅਸੀਂ ਇੱਥੇ ਕਿ ਅਸੀਂ ਇਟ ਸ਼ੁੱਡ ਨਾਟ ਬੀ ਕਿ different purposes and visit was not a purpose, right? So visit visa ਤੇ purpose visitor ਤੇ ਤੁਸੀਂ ਆਏ ਹੋ ਤੇ and ਤੁਹਾਡਾ somehow while you were here as a visitor ਤੁਹਾਨੂੰ ਐਂ ਕਰ ਗਿਆ, ਤੁਹਾਨੂੰ ਲੱਗਿਆ ਕਿ ਮੇਰੇ 'ਚ potential ਹੈ ਕਿ ਮੈਂ ਇੱਥੇ settle ਹੋ ਪਾਊਂਗਾ and you started looking and somehow you found an employer and ਉਹ EMPLOYER ਤੁਹਾਨੂੰ ਸਪੋਰਟ ਕਰਨ ਨੂੰ ਤਿਆਰ ਹੈ, ਰਾਈਟ? ਇਹ ਸਾਰੀਆਂ ਚੀਜ਼ਾਂ ਜਿਹੜੀਆਂ ਹੁੰਦੀਆਂ ਨੇ, ਇਹ ਜੇ ਹੁੰਦੀਆਂ ਨੇ ਤਾਂ ਉਹਦੇ ਬਿਹਾਵ EMPLOYER ਤੁਹਾਡੇ LMI ਸਪੋਰਟ ਕਰਨ ਤਿਆਰ ਹੈ, ਰਾਈਟ? ਅਤੇ ਤੁਹਾਨੂੰ ਇਵੈਂਚੁਅਲੀ ਐਂਡ ਦੈਨ ਯੂ ਕੈਨ ਮੇਕ ਅ ਪਲਾਨ। ਹਾਂਜੀ ਠੀਕ ਹੈ, ਆਈ ਵਾਂਟ ਟੂ ਅਪਲਾਈ ਫॉर ਬਿਕੋਜ਼ ਮੈਨੂੰ ਲੱਗ ਰਿਹਾ ਕਿ ਮੇਰੇ 'ਚ ਪੋਟੈਂਸ਼ੀਅਲ ਹੈਗਾ ਹੈ, ਅਤੇ ਮੈਂ ਆਪਣੇ ਆਪ ਨੂੰ ਮੈਂ ਭਾਵੇਂ ਵੈਲਡਰ EMPLOYER ਨੇ ਕਿਹਾ ਹੋਏ, ਭਾਵੇਂ IT 'ਚ ਕਿਹਾ ਹੋਵੇ, ਭਾਵੇਂ ਕੋਈ ਐਡਮਿਨਿਸਟ੍ਰੇਟਿਵ ਅਸਿਸਟੈਂਟ ਦੀ ਫੀਲਡ ਹੋਵੇ ਜਾਂ ਕੋਈ ਜਾਂ ਫਿਰ ਕੋਈ ਵੀ ਜੋਬ EMPLOYER ਸਪੋਰਟ ਕਰਨ ਨੂੰ, EMPLOYER wants an employee and you want to be employed, so then LMIA can be issued and from through employer can get an LMIA and LMIA issue ਹੋਣ ਤੋਂ ਬਾਅਦ ਤੁਹਾਨੂੰ ਤੁਹਾਡਾ ਨਾਮ ਪੈ ਕੇ ਤੁਸੀਂ ਉਸ 'ਚ ਵਰਕ ਪਰਮਿਟ ਅਪਲਾਈ ਕਰ ਸਕਦੇ ਹੋ। ਅੱਛਾ ਜੀ। ਹਾਂਜੀ। ਫਿਰ ਉਹ ਵਰਕ ਪਰਮਿਟ ਕਿੰਨੀ ਦੇਰ ਦਾ ਹੁੰਦਾ? ਵਰਕ ਪਰਮਿਟ 2 to 3 years ਦਾ ਹੁੰਦਾ ਐਕਚੁਅਲੀ। ਫਿਰ ਉਹ ਵਰਕ ਪਰਮਿਟ ਦੇ ਉੱਤੇ ਜੋ ਐਕਸਪੀਰੀਅੰਸ ਮਿਲੇਗਾ ਉਹਦੇ ਨਾਲ ਐਡਿਡ ਪੁਆਇੰਟਸ ਹੋ ਜਾਣਗੇ ਤੁਹਾਡੇ PR ਦੀ ਫਾਈਲ ਵਾਸਤੇ। ਅੱਛਾ ਜੀ। ਅਤੇ ਜਿਹੜੀ SINP ਦੀ ਪ੍ਰੋਸੈਸ ਸੀਗੀ ਤੁਸੀਂ ਦੱਸ ਰਹੇ ਸੀਗੇ, ਉਦੋਂ ਡਰਾ ਨਿਕਲਦਾ, ਫਿਰ ਉਸ ਤੋਂ ਬਾਅਦ? ਸੋ ਇਹਦੇ 'ਚ 2 ਕੈਟੇਗਰੀਜ਼ ਹੁੰਦੀਆਂ ਨੇ। ਇੱਕ ਕੈਟੇਗਰੀ ਹੈਗੀ ਹੈ ਆਕੂਪੇਸ਼ਨ ਡਿਮਾਂਡ ਕੈਟੇਗਰੀ, ਸਕਿੱਲ ਵਰਕ ਕੈਟੇਗਰੀ। ਦੂਜੀ ਕੈਟੇਗਰੀ ਹੈਗੀ ਹੈ, ਉਹਦਾ ਨਾਮ ਹੈਗਾ ਐਕਸਪ੍ਰੈਸ ਐਂਟਰੀ OID। ਸੋ ਜਦੋਂ ਤੁਸੀਂ ਐਕਸਪ੍ਰੈਸ ਐਂਟਰੀ 'ਚ ਹੈਗੇ ਹੋ, ਠੀਕ ਹੈ, ਐਕਸਪ੍ਰੈਸ ਐਂਟਰੀ ਪੂਲ 'ਚ ਤੁਹਾਡਾ ਨੰਬਰ ਨਹੀਂ ਆ ਰਿਹਾ ਬਿਕੋਜ਼ ਤੁਹਾਡੇ ਪੁਆਇੰਟਸ ਬਹੁਤ ਪੂਲ 'ਚ ਹੈਗੇ ਆ ਅਤੇ ਆਪਣੇ ਪੁਆਇੰਟਸ ਘੱਟਦੇ ਪਏ ਨੇ, ਦੈਨ ਵੀ ਐਂਡ ਸਾਡੀ ਇੰਟੈਂਸ਼ਨ ਹੈਗੀ ਹੈ ਕਿ ਆਪਾਂ we just want to ਅਸੀਂ Saskatchewan 'ਚ ਮੂਵ ਕਰ ਜਾਂਗੇ and you want to take the benefit out of Saskatchewan immigrant nominee program stream, ਅਤੇ ਉਹਨਾਂ ਐਂਡ ਤੁਹਾਡੀ ਜੋਬ ਫਾਲ ਕਰਦੀ ਹੈ ਅੰਡਰ ਕੈਟੇਗਰੀ ਜੋਬ ਫਾਲ ਕਰਦੀ ਹੈ ਅੰਡਰ OID ਕੈਟੇਗਰੀ। ਫਿਰ ਤੁਹਾਡੇ ਤੁਸੀਂ ਕਰ ਸਕਦੇ ਹੋ, ਤੁਸੀਂ OID ਤੁਸੀਂ ਯੂ ਕੈਨ ਅਪਲਾਈ ਫॉर OID ਥਰੂ ਯੂਰ ਐਕਸਪ੍ਰੈਸ ਐਂਟਰੀ ਦੇ ਨਾਲ ਤੁਸੀਂ OID ਐਕਸਪ੍ਰੈਸ ਐਂਟਰੀ 'ਤੇ ਅਪਲਾਈ ਕਰ ਸਕਦੇ ਹੋ। ਜੇ ਤੁਹਾਡਾ ਇਨਵੀਟੇਸ਼ਨ ਆ ਜਾਂਦਾ ਹੈ ਫਿਰ ਤੁਹਾਨੂੰ ਚਾਂਸ ਦਿੱਤਾ ਜਾਏਗਾ ਟੂ ਅਪਲਾਈ ਫॉर ਪ੍ਰੋਵਿੰਸ਼ੀਅਲ ਨੋਮੀਨੇਸ਼ਨ ਐਂਡ ਉਹ ਪ੍ਰੋਵਿੰਸ਼ੀਅਲ ਨੋਮੀਨੇਸ਼ਨ ਅਪਲਾਈ ਕਰਨ ਤੋਂ ਬਾਅਦ ਤੁਹਾਨੂੰ ਫਿਰ ਤੁਹਾਡੀ ਐਪਲੀਕੇਸ਼ਨ ਪ੍ਰੋਸੈਸ ਹੋਏਗੀ ਐਂਡ ਉਹ ਐਪਲੀਕੇਸ਼ਨ ਪ੍ਰੋਸੈਸ ਹੋਣ ਤੋਂ ਬਾਅਦ ਜਦੋਂ ਤੁਹਾਡੀ ਨੋਮੀਨੇਸ਼ਨ ਆ ਗਈ ਤਾਂ ਤੁਹਾਨੂੰ SINP ਵੱਲੋਂ ਜਾਂ Saskatchewan immigrant nominee ਪ੍ਰੋਗਰਾਮ ਵੱਲੋਂ 600 ਪੁਆਇੰਟਸ ਜਿਹੜੇ ਨੇ ਉਹ ਤੁਹਾਡੇ ਜੁੜ ਜਾਣਗੇ ਇਨ ਯੋਰ ਐਕਸਪ੍ਰੈਸ ਐਂਟਰੀ ਪ੍ਰੋਫਾਈਲ। ਅੱਛਾ ਜੀ। ਐਂਡ ਫਿਰ ਥੋੜਾ ਅਗਲਾ ਜਦੋਂ ਡਰਾਅ ਆਏਗਾ ਤੁਹਾਨੂੰ ਇਨਵਾਈਟ ਆਈ ਜਾਣਾ ਅਪਲਾਈ ਕਰਨ ਵਾਸਤੇ, ਕਿਉਂਕਿ ਉਹ ਇੰਨਾ ਡਰਾਅ ਤਾਂ ਆਉਂਦਾ ਹੀ। ਹਾਂਜੀ ਹਾਂਜੀ। ਅਤੇ ਜਿਹੜੇ ਆਪਣੇ ਕਹਿੰਦੇ ਆ ਕਈ ਕਿ ਯੂ ਕੈਨ ਗਿਵ ਸੋ ਐਂਡ ਸੋ ਮਨੀ ਟੂ ਗੈਟ LMIA, ਪੇਡ LMIA, ਬੌਟ LMIA। ਹਾਂਜੀ ਹਾਂਜੀ। ਉਹਦੇ ਬਾਰੇ ਥੋੜ੍ਹਾ ਜਿਹਾ ਦੱਸੋ ਕਿ ਇਹ ਦੇਖੋ ਉਹ ਇਲੀਗਲ ਪ੍ਰੈਕਟਿਸ ਹੈ। ਓਕੇ। ਸੋ ਲੋਕੀ ਕਹਿੰਦੇ ਆ ਕਿ ਹਾਂ ਕੰਸਲਟੈਂਟਸ ਔਰ whoever ਔਰ EMPLOYER ਜੋ ਵੀ ਇਹਦੇ ਵਿੱਚ ਇਹਨੂੰ ਇਸ ਇਮੀਗ੍ਰੇਸ਼ਨ ਨੂੰ ਇਹਨੂੰ ਕਹਿੰਦੇ ਐਕਸਪਲੋਇਟੇਸ਼ਨ ਕਰਨੀ ਹੈ ਨਾ, ਕਿ ਤੁਸੀਂ ਆਪਣੇ ਹਿਸਾਬ ਨਾਲ ਜਾਂ ਤੁਸੀਂ ਕਿਵੇਂ ਕਰਦੇ ਪਏ ਹੋ ਨਾ, ਉਹ ਜਿਹੜਾ ਪੈਸੇ ਵਾਲਾ ਪ੍ਰੋਸੈਸ ਹੈ। ਜੇ ਪੈਸੇ ਨਾਲ ਅਸੀਂ ਇਮੀਗ੍ਰੇਸ਼ਨ ਖਰੀਦ ਸਕਦੇ ਹੋਏ ਅਤੇ ਗਵਰਨਮੈਂਟ ਨੇ ਕਿਸੇ ਟਾਈਮ 'ਤੇ ਪਹਿਲਾਂ ਹੀ ਕਹਿੰਦਾ ਸਾਨੂੰ 2 ਪੈਸੇ ਅਤੇ ਦੇਖੇ ਤੁਸੀਂ ਕਰ ਲਓ ਨਾ। ਸੋ ਉਹ ਸਾਰਾ ਐਕਸਪਲੋਇਟੇਸ਼ਨ ਪ੍ਰੋਸੈਸ ਹੈ ਜਿਹਦੇ ਵਿੱਚ ਆਪਾਂ ਨੂੰ ਕਦੀ ਵੀ
ਵੀ ਸ਼ੁੱਡ ਨਾਟ ਬੀ ਅ ਪਾਰਟ ਆਫ ਇਟ, ਠੀਕ ਹੈ। ਉਹ ਇੱਕ ਇਲੀਗਲ ਸਟਰੀਮਸ, ਇਲੀਗਲ ਪ੍ਰੈਕਟਿਸਿਸ ਨੇ। ਜੇ ਤੁਸੀਂ ਉਹਨਾਂ ਇਲੀਗਲ ਪ੍ਰੈਕਟਿਸਿਸ ਦੇ ਵਿੱਚ ਆਪਣੇ ਆਪ ਨੂੰ ਤੁਸੀਂ ਆਪਣੇ ਆਪ ਨੂੰ ਉਹਦੇ ਵਿੱਚ ਲੈ ਕੇ ਜਾਂਦੇ ਹੋ, ਗਵਰਨਮੈਂਟ ਔਰ immigration or IRCC, they have a procedure to scrutinize the application. ਅੱਛਾ ਜੀ। ਉਹ ਲੱਭ ਸਕਦੇ ਹੈ, ਐਂਡ ਆਪਾਂ ਗਲਤ ਕੰਮ ਕਰਨਾ ਹੀ ਕਿਉਂ। ਸੋ ਮੇਰਾ ਕੁਐਸਚਨ ਇਹ ਆ ਰਿਹਾ ਕਿ when there are other ways, there are legal and right ways, there is no need to do illegal ways. ਤੇ ਜਿਹੜੇ ਬਿਜ਼ਨਸ ਦੇ ਥਰੂ ਇਨਵੈਸਟਮੈਂਟ ਕਰਕੇ PR ਹੁੰਦੇ ਨੇ, ਉਹਦੇ ਬਾਰੇ ਦੱਸੋ, ਕਿੰਨੀ ਇਨਵੈਸਟਮੈਂਟ ਲੱਗਦੀ ਹੈ, ਕਿੰਨਾ ਕੀ ਰਿਕੁਆਇਰਮੈਂਟ ਹੈ? ਸਾਡੇ ਸਸਕੈਚੁਅਨ ਇਮੀਗ੍ਰੈਂਟ ਨੋਮੀਨੀ ਪ੍ਰੋਗਰਾਮ ਦੇ ਵਿੱਚ ਇੱਕ ਸਟਰੀਮ ਹੈਗੀ ਹੈ, ਸਸਕੈਚੁਅਨ ਐਂਟਰਪ੍ਰੈਨਿਓਰ ਪ੍ਰੋਗਰਾਮ, ਰਾਈਟ। ਉਹਦੀ ਉਹ ਸਟਰੀਮ ਹੈਗੀ ਆ, ਅਤੇ ਉਹਦੇ ਵਿੱਚ ਇਫ ਯੂ ਹੈਵ ਹਰ ਇੱਕ ਉਹਦੇ ਵਿੱਚ ਵੀ EOI ਹੁੰਦਾ, ਐਕਸਪ੍ਰੈਸ਼ਨ ਆਫ ਇੰਟਰਸਟ, ਅਤੇ ਉਹਦੇ ਵਿੱਚ ਵੀ ਪੁਆਇੰਟਸ ਇਕੱਲੀ ਚੀਜ਼ਾਂ ਦੇ ਪੁਆਇੰਟ ਗ੍ਰਿਡ 'ਤੇ ਪੁਆਇੰਟ ਮਿਲਦੇ ਨੇ। ਐਕਸਪੀਰੀਅੰਸ ਦਾ ਪੁਆਇੰਟ, ਕਿ ਜੇ ਤੁਹਾਡੇ ਕੋਲ ਬਿਜ਼ਨਸ ਐਕਸਪੀਰੀਅੰਸ ਹੈਗਾ ਉਹਦੇ ਕਿੰਨੇ ਪੁਆਇੰਟਸ ਨੇ, ਬਿਜ਼ਨਸ ਦੇ ਜੇ ਤੁਸੀਂ ਬਿਜ਼ਨਸ 'ਚ ਕਿੰਨੀ ਓਨਰਸ਼ਿਪ ਆ ਉਹਦੇ ਕਿੰਨੇ ਪੁਆਇੰਟਸ ਨੇ, ਬਿਜ਼ਨਸ ਜਿਹੜਾ ਤੁਹਾਡਾ ਹੈਗਾ ਉਹਦੀ ਗ੍ਰੋਸ ਰੈਵਨਿਊ ਦੇ ਪੁਆਇੰਟਸ ਮਿਲਦੇ ਆ, ਤੁਸੀਂ ਕਿੱਥੇ ਬਿਜ਼ਨਸ ਲੈਣਾ ਚਾਹੁੰਦੇ ਹੋ। ਜੇ ਤੁਸੀਂ ਸਾਸਕਾਟੂਨ ਤੇ ਰਜਾਈਨਾ ਲੈਣਾ, ਤੁਹਾਡਾ ਬਿਜ਼ਨਸ ਐਟਲੀਸਟ 3 ਲੱਖ ਤੋਂ ਉੱਪਰ ਹੋਣਾ ਚਾਹੀਦਾ, ਜਾਂ 3 ਲੱਖ ਤੋਂ। ਜੇ ਤੁਸੀਂ ਉਸ ਤੋਂ ਇਲਾਵਾ ਜੇ ਤੁਸੀਂ ਬਾਹਰ ਕਿਤੇ ਇਨਵੈਸਟ ਕਰਦੇ ਹੋ, ਉਹਨੂੰ ਉਹਦੇ ਅਲੱਗ ਐਕਸਟਰਾ ਪੁਆਇੰਟਸ ਮਿਲਦੇ ਨੇ, ਹੈ ਨਾ। ਸੋ ਉਹ ਪਲੱਸ ਉੱਥੇ ਇਨਵੈਸਟਮੈਂਟ 2 ਲੱਖ ਦੀ ਹੁੰਦੀ ਹੈ, 2 ਲੱਖ ਐਂਡ ਅਬਵ। ਸੋ ਜੇ ਤੁਹਾਡੇ ਪਹਿਲਾਂ ਹੀ ਪੁਆਇੰਟਸ ਬਹੁਤ ਜ਼ਿਆਦਾ, ਏਜ ਦਾ ਪੁਆਇੰਟ ਵੀ ਮਿਲ ਗਿਆ, ਇੰਗਲਿਸ਼ ਦੇ ਪੁਆਇੰਟਸ ਵੀ ਹੈਗੇ ਨੇ, ਤੁਹਾਡੇ ਐਜੂਕੇਸ਼ਨ ਦੇ ਪੁਆਇੰਟਸ ਵੀ ਹੈਗੇ ਨੇ ਤੁਹਾਡੇ, ਸੋ ਜੇ ਪੁਆਇੰਟਸ ਕਰਨ ਤੋਂ ਬਾਅਦ ਤੁਹਾਡੀ ਪੁਆਇੰਟਸ ਲੈਟਸ ਸੇ XYZ ਨੰਬਰ 'ਤੇ ਹੈਗੇ ਆ, ਅਤੇ ਉਸ ਤੋਂ ਘੱਟ ਦਾ ਨਿਕਲਦਾ ਕੱਟ ਆਫ, ਹੈ ਨਾ, ਅਤੇ ਤੁਹਾਨੂੰ ਇਨਵਾਈਟ ਆ ਜਾਏਗਾ। ਫਿਰ ਤੁਹਾਨੂੰ ਇਨਵੀਟੇਸ਼ਨ, ਐਕਸਪਲੋਰੇਟਰੀ ਟ੍ਰਿਪਸ ਦਾ ਹੈਗਾ। ਜੇ ਤੁਸੀਂ ਇੱਥੇ ਆਉਂਦੇ ਦੇਖਣ ਵਾਸਤੇ, ਲੱਭਣ ਵਾਸਤੇ, ਉਹਦੇ ਵਾਸਤੇ ਉਹਨੂੰ ਕਹਿੰਦੇ ਐਕਸਪਲੋਰੇਟਰੀ ਟ੍ਰਿਪ। ਅੱਛਾ ਜੀ। ਉਹਦੇ 20 ਪੁਆਇੰਟ ਐਕਸਟਰਾ ਨੇ। ਅੱਛਾ ਜੀ, ਠੀਕ ਹੈ। ਤੁਸੀਂ ਟ੍ਰਿਪ ਮਾਰੀ ਹੈ। ਹੁਣ ਜੇ ਤੁਸੀਂ ਸਾਸਕਾਟੂਨ ਤੇ ਰਜਾਈਨਾ ਤੋਂ ਇਲਾਵਾ ਕਿਤੇ ਇਨਵੈਸਟ ਕਰਨਾ ਚਾਹੁੰਦੇ ਹੋ, ਉਹਨੂੰ ਰੂਰਲ ਸਸਕੈਚੁਅਨ ਕਹਿੰਦੇ ਆ। ਉਹਦੇ ਪੁਆਇੰਟਸ ਅਲੱਗ ਨੇ, ਹੋਰ ਉਹਦੇ ਐਡੀਸ਼ਨ ਹੁੰਦੇ ਆ। ਸੋ ਬਹੁਤ ਲੋਕੀ ਕਰਦੇ, ਕਹਿੰਦੇ ਵੀ ਅਸੀਂ ਹੁਣ ਜੇ ਮਾਰਟਨਸਵਿਲ ਆ, ਟੈਕਨੀਕਲੀ ਉਹ ਸਾਸਕਾਟੂਨ ਦਾ ਪਾਰਟ ਨਹੀਂ ਹੈਗਾ। ਹਾਂਜੀ। ਉਹਦੇ ਉੱਥੇ ਲੋਕੀ ਉੱਥੇ ਲੈ ਲੈਂਦੇ, ਜਾਂ ਫਿਰ ਕੋਈ ਵਾਰਮਨ ਲੈ ਲੈਂਦਾ, ਜਾਂ ਫਿਰ ਕੋਈ ਡੰਡਰਨ ਬਾਏ ਕਰ ਲੈਂਦਾ, ਜਾਂ ਫਿਰ ਕੋਈ ਪ੍ਰਿੰਸ ਐਡਵਰਡ ਬਾਏ ਕਰ ਲੈਂਦਾ, ਹੈ ਨਾ, ਆਲੇ ਦੁਆਲੇ ਵਾਲੇ। ਹਾਂਜੀ, ਉੱਥੇ ਇਨਵੈਸਟਮੈਂਟ ਘੱਟ ਹੈ, ਬਟ ਉੱਥੇ ਪੁਆਇੰਟਸ ਐਕਸਟਰਾ। ਅੱਛਾ ਜੀ। ਸੋ ਇਹ ਸਾਰੀਆਂ ਜਿਹੜੀਆਂ ਸਟਰੀਮ ਹੈਗੀਆਂ ਨੇ, ਇਹ ਇੱਕ ਇੰਟੈਂਸ਼ਨ ਦੇ ਉੱਤੇ ਹੈ ਕਿ ਸਾਰੇ ਪ੍ਰੋਵਿੰਸ ਦੇ ਵਿੱਚ ਆਪਾਂ ਡਿਵੈਲਪਮੈਂਟ ਹੋਵੇ। ਠੀਕ ਹੈ। ਸੋ ਹੁੰਦਾ ਕੀ ਕਿ ਜੇ ਜਿਵੇਂ ਤੁਸੀਂ ਇੱਕ ਐਕਸਪਲੋਰੇਟਰੀ ਟ੍ਰਿਪ ਦੇ 20 ਪੁਆਇੰਟ ਐਕਸਟਰਾ, ਜੇ ਤੁਸੀਂ ਇੱਥੇ ਆਉਂਦੇ ਹੋ ਲੱਭਣ ਵਾਸਤੇ 5 ਤੋਂ 7 ਦਿਨ ਲਾਉਂਦੇ ਹੋ, ਆਹ ਬਿਜ਼ਨਸ ਦੇਖਿਆ, ਉਹ ਦੇਖਿਆ ਨਾ, ਉਹ ਕਰਨ ਤੋਂ ਬਾਅਦ ਤੁਸੀਂ ਚਲੇ ਜਾਂਦੇ ਹੋ। ਫਿਰ ਤੁਸੀਂ EOI 'ਚ ਤੁਸੀਂ ਆਪਣਾ ਐਕਸਪ੍ਰੈਸ਼ਨ ਆਫ ਇੰਟਰਸਟ ਪਾਉਂਦੇ ਹੋ, ਐਂਡ ਉਹਦੇ ਬਿਹਾਫ 'ਤੇ ਤੁਹਾਡੀ ਫਾਈਲ ਚੁੱਕੀ ਜਾਂਦੀ ਹੈ, ਤੁਹਾਡਾ ਕੱਟ ਆਫ ਤੋਂ ਉੱਪਰ ਹੁੰਦਾ ਉਹਦਾ, ਦੈਨ ਯੂ ਕੈਨ ਅਪਲਾਈ ਅੰਡਰ। ਫਿਰ ਤੁਹਾਡੇ ਕੋਲ 6 ਮਹੀਨੇ ਹੁੰਦੇ ਨੇ, ਕੁਛ ਟਾਈਮ ਹੁੰਦਾ ਹੈ ਟੂ ਗੈਟ ਯੂਰ ਨੈਟਵਰਥ ਅਸੈਸਮੈਂਟ ਡਨ, ਕਿ ਤੁਸੀਂ ਤੁਹਾਡੀ ਇੱਥੇ ਨੈਟਵਰਥ ਹੁੰਦੀ ਹੈ, ਜੇ ਤੁਹਾਡੀ ਨੈਟਵਰਥ ਹੋਣੀ ਚਾਹੀਦੀ ਹੈ $500,000 ਦੀ। ਅੱਛਾ ਜੀ। ਜੋ ਮੇਜਰ ਚੀਜ਼ਾਂ ਨੇ ਇਸ ਕੈਟੇਗਰੀ ਦੀਆਂ ਹੈਗੀਆਂ ਕਿ $500,000 ਤੋਂ ਉੱਪਰ ਨੈਟਵਰਥ ਹੋਣੀ ਚਾਹੀਦੀ ਹੈ। ਠੀਕ ਹੈ ਤੁਹਾਡੀ। ਐਂਡ ਤੁਸੀਂ ਜੇ ਸਾਸਕਾਟੂਨ ਰਜਾਈਨਾ ਕਰਨਾ 3 ਲੱਖ ਦੀ ਇਨਵੈਸਟਮੈਂਟ ਕਰਨੀ ਹੈ, ਐਂਡ ਜੇ ਉਸ ਤੋਂ ਬਾਹਰ ਕਰਨਾ 2 ਲੱਖ ਦੀ ਇਨਵੈਸਟਮੈਂਟ ਕਰਨੀ ਹੈ। ਉਸ ਤੋਂ ਬਾਅਦ ਹਰ ਇੱਕ ਚੀਜ਼ਾਂ ਪੁਆਇੰਟਸ ਹੁੰਦੇ ਨੇ ਕਿ ਕਿਵੇਂ ਕਿੱਥੇ ਮਿਲਦੇ ਨੇ। ਐਗਜ਼ਿਸਟਿੰਗ ਬਿਜ਼ਨਸ ਕਰਨਾ ਹੈ ਕਿ ਨਵਾਂ ਬਿਜ਼ਨਸ ਖੋਲ੍ਹਣਾ, ਸੋ ਦੇਰ ਆਰ ਨਿਊਮਰਸ ਵੇਜ਼ ਆਊਟ। ਅੱਛਾ ਜੀ। ਸੋ ਜਿਹੜੀ ਉਹ ਕੈਟੇਗਰੀ ਹੁੰਦੀ ਆ ਤੁਹਾਡੀ, ਤੁਸੀਂ ਉਹਦੇ ਵਿੱਚ EOI ਪਾਉਣ ਤੋਂ ਬਾਅਦ ਜੇ ਤੁਹਾਨੂੰ ਲੱਗਦਾ ਹੈ ਕਿ ਤੁਹਾਡੇ ਐਂਡ ਬਿਜ਼ਨਸ ਐਕਸਪੀਰੀਅੰਸ ਵੀ ਹੋਣਾ ਚਾਹੀਦਾ ਹੈ ਨਾ। ਜੇ ਤੁਹਾਨੂੰ ਲੱਗਦਾ ਹੈ ਕਿ ਤੁਹਾਡੀ ਉਸ 'ਚ ਤੁਹਾਨੂੰ ਉਸ 'ਚ ਇਨਵੀਟੇਸ਼ਨ ਆ ਚੁੱਕਾ, ਦੈਨ ਯੂ ਹੈਵ ਟੂ, ਫਿਰ ਤੁਸੀਂ ਆਪਣੇ ਜੇ ਤੁਸੀਂ ਮੈਨੂੰ ਕਿਹਾ ਕਿ ਮੇਰੀ 7 ਲੱਖ ਨੈਟਵਰਥ ਹੈ, ਉਹ ਤੁਹਾਡੀ ਨੈਟਵਰਥ ਅਸੈਸਮੈਂਟ ਕਰੇਗੀ। 2 ਏਜੰਸੀਆਂ ਨੇ, ਦੋਵਾਂ 'ਚ ਇੱਕ MNP ਹੈ, ਇੱਕ KPMG ਹੈ। ਉਹਨਾਂ ਦੀ ਐਪਲੀਕੇਸ਼ਨ ਪਾਉਣੀ ਹੁੰਦੀ, ਫਿਰ ਤੁਹਾਡੀ ਨੈਟਵਰਥ ਅਸੈਸਮੈਂਟ ਕਰਦੇ ਨੇ। ਉਹ ਅਸੈਸਮੈਂਟ ਉਹਦਾ ਟਾਈਮ ਹੁੰਦਾ ਫਿਰ ਕਰਨ ਦਾ, ਐਂਡ ਫਿਰ ਤੁਸੀਂ ਐਪਲੀਕੇਸ਼ਨ ਪਾਉਣੀ ਹੁੰਦੀ ਹੈ SINP ਨੂੰ। ਜੇ ਐਪਲੀਕੇਸ਼ਨ ਅਪਰੂਵ ਹੋ ਜਾਂਦੀ ਹੈ, ਠੀਕ ਹੈ, ਅਤੇ ਫਿਰ ਤੁਹਾਨੂੰ SIN ਔਰ ਬਿਜ਼ਨਸ ਪਲਾਨ ਵੀ ਦੇਣਾ ਹੁੰਦਾ ਕਿ ਮੈਂ ਇੱਥੇ ਆ ਕੇ ਆਹ ਬਿਜ਼ਨਸ ਕਰੂੰਗਾ। ਅਤੇ ਉਹ ਜੇ ਇੱਕ ਵਾਰੀ ਉਹ ਸੋ ਕਾਲਡ ਐਜ਼
ਅਪਰੂਵ ਹੋ ਜਾਂਦੀ ਤੁਹਾਡੀ ਐਪਲੀਕੇਸ਼ਨ, ਦੈਨ ਦ SINP ਵਿਲ ਬੀ ਸਪੋਰਟ ਗਿਵਿੰਗ ਯੂ ਅ ਵਰਕ ਪਰਮਿਟ ਸਪੋਰਟ ਲੈਟਰ, ਠੀਕ ਹੈ। ਤੁਸੀਂ ਉਹ ਵਰਕ ਪਰਮਿਟ ਸਪੋਰਟ ਲੈਟਰ ਦੇ ਬਿਹਾਫ 'ਤੇ ਤੁਸੀਂ ਆਪਣਾ ਵਰਕ ਪਰਮਿਟ ਲਾਉਣੇ ਨੇ। ਵਰਕ ਪਰਮਿਟ ਜਦੋਂ ਆ ਗਿਆ ਤੇ ਜੋ ਤੁਸੀਂ ਕਿਹਾ ਸੀ ਮੈਂ ਬਿਜ਼ਨਸ ਕਰੂੰਗਾ, ਬਿਜ਼ਨਸ ਪਲਾਨ ਦੇ ਵਿੱਚ ਤੁਹਾਡੇ ਕੋਲ ਟਾਈਮ ਹੋਏਗਾ, ਤੁਸੀਂ ਉਹ ਬਿਜ਼ਨਸ ਆ ਕੇ ਬਾਏ ਕਰਨਾ ਹੈ ਜਾਂ ਤੁਸੀਂ ਨਵਾਂ ਖੋਲ੍ਹਣਾ, ਤੁਹਾਡੇ ਉੱਤੇ ਹੈ ਨਾ, ਜੋ ਤੁਸੀਂ ਸਬਮਿਟ ਕੀਤਾ ਹੋਇਆ। ਐਂਡ ਫਿਰ ਤੁਸੀਂ ਉਹ ਬਿਜ਼ਨਸ ਲੈ ਕੇ ਤੁਸੀਂ ਆਪਣੇ ਜਿੱਥੋਂ ਵੀ ਇੰਡੀਆ ਤੋਂ ਜਾਂ ਕਿਸੇ ਵੀ ਕੰਟਰੀ ਤੋਂ, ਨਾਈਜੀਰੀਆ ਤੋਂ ਨਾ, ਤੁਸੀਂ ਫੰਡਸ ਟ੍ਰਾਂਸਫਰ ਕਰਕੇ ਬਿਜ਼ਨਸ ਬਾਏ ਆਊਟ ਕਰਨਾ। ਬਿਜ਼ਨਸ ਬਾਏ ਆਊਟ ਕਰਨ ਤੋਂ ਬਾਅਦ ਤੁਸੀਂ ਜੋ ਤੁਹਾਨੂੰ ਵਰਕ ਪਰਮਿਟ ਇਸ਼ੂ ਹੋ ਗਿਆ ਉਸ ਤੋਂ ਬਾਅਦ ਨਾ, ਦੈਨ ਯੂ ਕੈਨ ਫਿਰ ਤੁਸੀਂ ਬਿਜ਼ਨਸ ਚਲਾਉਣਾ ਹੈ ਫੋਰ ਅ ਪੀਰੀਅਡ ਆਫ 6 months, ਮਿਨੀਮਮ 6 months, ਰਾਈਟ। irrelevant of the fact ਪ੍ਰੋਫਿਟ ਹੋ ਰਿਹਾ ਜਾਂ ਲਾਸ ਹੋ ਰਿਹਾ, ਦੇ ਡੋਂਟ ਕੰਸੀਡਰ, ਬਟ ਉਹ ਬਿਜ਼ਨਸ ਤੁਸੀਂ ਆਪਰੇਟ ਕਰਦੇ ਪਏ ਹੋ, ਮੈਨੇਜ ਕਰਦੇ ਪਏ ਹੋ। ਫਿਰ ਤੁਸੀਂ SINP ਨੂੰ ਐਪਲੀਕੇਸ਼ਨ ਲਾਉਣੀ ਹੈ ਫॉर ਨੋਮੀਨੇਸ਼ਨ। ਫਿਰ SINP ਤੁਹਾਡੀ ਐਪਲੀਕੇਸ਼ਨ ਅਸੈਸ ਕਰੇਗੀ ਨੋਮੀਨੇਸ਼ਨ ਦੀ, ਐਂਡ ਦੈਨ ਫਿਰ ਆਪਾਂ ਉਹ ਜਦੋਂ ਚੈੱਕ ਕਰਨਗੇ ਕਿ ਤੁਸੀਂ ਕਿਵੇਂ ਪੈਸੇ ਇਨਵੈਸਟ ਕੀਤੇ, ਕਿਵੇਂ ਮੈਨੇਜ ਕਰ ਰਹੇ ਹੋ, ਐਂਡ ਉਹਦੇ ਅਕੋਰਡਿੰਗਲੀ ਫਿਰ ਤੁਹਾਨੂੰ ਨੋਮੀਨੇਸ਼ਨ ਇਸ਼ੂ ਹੋਏਗੀ, ਫਿਰ PR ਫਾਈਲ ਕਰਨਾ। ਓਕੇ, ਤੁਸੀਂ ਮੈਂਸ਼ਨ ਕੀਤਾ ਕਿ ਉਹ ਕੇਅਰ ਨਹੀਂ ਕਰਦੇ ਕਿ ਤੁਹਾਡਾ ਬਿਜ਼ਨਸ ਪ੍ਰੋਫਿਟ ਕਰ ਰਿਹਾ ਕਿ ਨਹੀਂ ਜਾਂ ਲਾਸ ਕਰ ਰਿਹਾ ਕਿ ਤੁਸੀਂ ਅਜੇ ਬਿਜ਼ਨਸ ਕੋਈ ਵੀ ਪ੍ਰੋਫਿਟ 4 ਮਹੀਨੇ 'ਚ ਨਹੀਂ ਕਰੋਗੇ। ਓਕੇ, ਹੌਲੀ ਟਾਈਮ ਲੱਗਦਾ ਹੁੰਦਾ। ਹਾਂਜੀ। ਤੇ ਪਰ ਇਸੇ ਚੀਜ਼ ਨੂੰ ਕਈ ਲੋਕੀ ਇਸ ਤਰ੍ਹਾਂ ਕਰਦੇ ਨੇ ਕਿ ਉਹ ਬਿਜ਼ਨਸ ਸੈਟਅਪ ਤਾਂ ਕਰ ਲੈਂਦੇ ਨੇ, ਬੇਸ਼ੱਕ ਉਹ ਪ੍ਰੋਫਿਟ ਲਾਸ ਕੁਛ ਨਹੀਂ ਕਰ ਰਿਹਾ, ਹਾਂਜੀ, ਬਟ ਉਹਦੇ ਬੇਸਿਸ 'ਤੇ ਕੀ ਉਹ ਬਿਜ਼ਨਸ ਹੱਲੇ ਵੀ ਐਲੀਜੀਬਲ ਹੈ LMIA ਦੇਣ ਨੂੰ ਦੂਜੇ ਲੋਕਾਂ ਨੂੰ? ਦੇਖੋ LMIA ਦਾ ਪਰਪਸ ਤੁਹਾਨੂੰ ਪਤਾ LMIA ਪਰਪਸ ਹੈ ਕੀ ਹੈ? LMIA ਦਾ ਪਰਪਸ ਹੈ ਕਿ ਲੇਬਰ ਸ਼ਾਰਟੇਜ ਦੀ ਡਿਮਾਂਡ ਨੂੰ ਮੀਟ ਕਰਨਾ। ਹੁਣ ਬਿਜ਼ਨਸ ਜਿਹੜਾ ਹੈਗਾ, ਜੇ ਤੁਸੀਂ ਇਹ ਕਹੋ ਕਿ ਮੇਰਾ ਬਿਜ਼ਨਸ 2 ਸਾਲ ਪੁਰਾਣਾ ਹੈ ਅਤੇ ਪਹਿਲੇ ਸਾਲ ਉਹਨੇ ਬਿਜ਼ਨਸ ਅੱਛਾ ਕੀਤਾ, ਦੂਜੇ ਸਾਲ ਦੇ ਵਿੱਚ ਮੈਨੂੰ ਲੇਬਰ ਨਹੀਂ ਮਿਲਦੀ ਵੀ, ਉਹਦੇ ਕਰਕੇ ਮੇਰੇ ਬਿਜ਼ਨਸ ਲਾਸ ਹੁੰਦੇ ਪਏ ਨੇ, ਅਤੇ ਗਵਰਨਮੈਂਟ ਤੁਹਾਨੂੰ LMIA ਦੇ ਪ੍ਰੋਸੈਸ ਇਹ ਹੈ ਕਿ ਆਪਾਂ ਸ਼ਾਰਟੇਜ ਆਫ ਲੇਬਰ ਦੀ ਪੋਜੀਸ਼ਨ ਦੇ ਕਾਰਨ ਸਾਨੂੰ ਸਕਿਲਡ EMPLOYEE ਅਸੀਂ ਫੋਰਨ ਔਰ ਇੰਟਰਨੈਸ਼ਨਲ ਕੈਂਡੀਡੇਟ ਅਪਲਾਈ ਕਰ ਰਹੇ ਹਾਂ। ਅੱਛਾ ਜੀ। ਸੋ ਕੰਸੀਡਰਿੰਗ ਆਲ ਦੋਜ਼ ਥਿੰਗਸ ਕਿ LMIA ਵਾਸਤੇ ਬਹੁਤ ਪ੍ਰੋਫਿਟੇਬਲ ਬਿਜ਼ਨਸ ਨਹੀਂ ਚਾਹੀਦਾ। LMIA ਡਿਪੈਂਡ ਕਰਦਾ ਜੀ ਐਪਲੀਕੇਸ਼ਨ ਵਾਸਤੇ, ਹੈ ਨਾ, ਕਿ ਤੁਸੀਂ ਲੇਬਰ ਸ਼ਾਰਟੇਜ ਵਾਸਤੇ। ਠੀਕ ਹੈ, ਬਟ ਕਈ ਜਿਹੜੇ ਨਵੇਂ ਬਿਜ਼ਨਸਿਸ ਆ ਜਿਹੜੇ ਨਹੀਂ ਇੰਨੇ ਰੈਵਨਿਊ ਵੀ ਜਨਰੇਟ ਕਰਦੇ, ਉਹ ਕੀ ਕਰਦੇ ਨੇ, ਇਹ ਵਾਲੀ ਚੀਜ਼ ਨੂੰ ਜਿਹੜੀ ਤੁਸੀਂ ਮੈਂਸ਼ਨ ਕੀਤੀ ਹੈ ਐਕਸਪਲੋਇਟ ਕਰਦੇ ਇਸ ਤਰ੍ਹਾਂ ਕਿ ਉਹ ਸ਼ੋਅ ਕਰ ਦੇਣਗੇ ਕਿ ਵੀ ਆਰ ਫੇਸਿੰਗ ਲੇਬਰ ਸ਼ਾਰਟੇਜ ਇਨ ਦਿਸ ਪਰਟੀਕੂਲਰ ਫੀਲਡ, ਤੇ ਉਹਦੇ ਬੇਸਿਸ ਤੇ LMIA ਦਿੰਦੇ ਨੇ। ਹਾਂਜੀ। ਸੋ ਇਹ ਜਿਹੜੇ ਸਿਨਾਰੀਓ ਹੈ ਇਹ ਸਾਰਾ ਇਲੀਗਲ ਹੈ ਕਿ ਲੀਗਲ ਹੈ? ਦੇਖੋ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀਗਾ ਕਿ LMIA ਜਿਹੜਾ ਹੈਗਾ ਉਹਦਾ ਮੋਟਿਵ ਇਹ ਹੈ ਕਿ ਅਸੀਂ ਲੇਬਰ ਸ਼ਾਰਟੇਜ ਦੀ ਡਿਮਾਂਡ ਨੂੰ ਮੀਟ ਕਰਨਾ, ਠੀਕ ਹੈ। ਲੈਟਸ ਸੇ ਕਿ ਕੋਈ employer is not doing that much amount of profitable business in that particular scenario, and ਉਹ LMIA ਇਸ਼ੂ ਕਰਾ ਰਹੀ ਹੈ, ਉਹ LMIA ਇਸ਼ੂ ਜੇ ਲੈਟਸ ਸੇ ਗਵਰਨਮੈਂਟ ਨੇ ਸੋਚ ਕੇ ਇਹ ਇਸ਼ੂ ਕੀਤੀ ਹੈ ਕਿ ਭਾਈ ਤੁਹਾਡੇ ਕੋਲੇ EMPLOYEES ਘੱਟ ਨੇ, ਇਸ ਕਰਕੇ ਤੁਸੀਂ ਆਪਣੇ ਤੁਸੀਂ ਹਾਇਰਿੰਗ ਕਰੋਗੇ ਤਾਂ ਤੁਹਾਡਾ ਬਿਜ਼ਨਸ ਪ੍ਰੋਫਿਟੇਬਲ ਹੋਏਗਾ, ਐਂਡ ਦ ਹੋਲ ਕਮਿਊਨਿਟੀ ਜਾਂ ਉਸ ਸਾਰਿਆਂ ਨੂੰ ਫਾਇਦਾ ਹੋਊਗਾ। ਹੁਣ ਤੁਸੀਂ ਸਭ ਤੋਂ ਵੱਡਾ ਜਿਹੜਾ ਬਿਜ਼ਨਸ ਦੇ ਵਿੱਚ ਇੱਕ ਫੈਕਟਰ ਹੁੰਦਾ ਉਹਨੂੰ ਕਹਿੰਦੇ ਹਿਊਮਨ ਰਿਸੋਰਸ, ਵੀ ਜੇ ਤੁਹਾਡੇ ਕੋਲ ਬੰਦਾ ਹੀ ਨਹੀਂ ਹੈ ਕੰਮ ਕਰਨ ਨੂੰ, ਬਿਜ਼ਨਸ ਪ੍ਰੋਫਿਟੇਬਲ ਹੋ ਹੀ ਨਹੀਂ ਸਕਦਾ, ਰਾਈਟ। ਸੋ ਜਿਹੜੇ ਬੰਦੇ ਇਹਨੂੰ ਦੇਖੋ ਹਰ ਇੱਕ ਚੀਜ਼ ਦੇ ਜਿਹੜੇ ਬੰਦੇ ਨੂੰ ਐਕਸਪਲੋਇਟ ਕਰਦੇ ਨੇ, ਉਹ ਐਕਸਪਲੋਇਟੇਸ਼ਨ ਆਫ ਐਨੀ ਪੁਆਇੰਟ, ਮਤਲਬ ਕੋਈ ਵੀ ਕਿਸੇ ਵੀ ਚੀਜ਼ ਦਾ ਐਕਸਪਲੋਇਟੇਸ਼ਨ ਕਰਨੀ, ਦੈਟ ਇਜ਼ ਇਲੀਗਲ, ਠੀਕ ਹੈ। ਹੁਣ there may be employers who are doing this just for the matter of what they ਉਹਨਾਂ ਦੀ ਇੰਟੈਂਸ਼ਨ ਡਿਊਲ ਇੰਟੈਂਸ਼ਨ ਹੋ ਸਕਦੀ ਹੈ। ਹਾਂਜੀ। ਹੁਣ ਉਹ ਚੀਜ਼ ਇਲੀਗਲ ਹੈਗੀ ਹੈ। ਅੱਛਾ ਜੀ। ਐਂਡ ਉਹ ਇਲੀਗਲ ਹੀ ਰਹੇਗੀ। ਅੱਛਾ ਜੀ, ਠੀਕ ਹੈ। ਅਤੇ ਜਿਵੇਂ ਤੁਸੀਂ ਆਕੂਪੇਸ਼ਨ ਐਂਡ ਡਿਮਾਂਡ ਦੀ ਗੱਲ ਕੀਤੀ, ਇੱਦਾਂ ਸਸਕੈਚੁਅਨ ਜਾਂ ਕੈਨੇਡਾ ਦੇ ਡਿਫਰੈਂਟ ਪ੍ਰੋਵਿੰਸਿਸ ਦੇ ਵਿੱਚ ਕੋਈ ਸਰਟਨ ਬਿਜ਼ਨਸਿਸ ਵੀ ਹੈਗੇ ਆ ਜਿਹੜੇ ਇਨ ਡਿਮਾਂਡ ਹੁੰਦੇ ਆ ਅਤੇ ਉਹਨਾਂ ਨੂੰ ਜ਼ਿਆਦਾ ਪ੍ਰੈਫਰੈਂਸ ਦਿੱਤੀ ਜਾਂਦੀ ਹੈ ਕਿ ਹਾਂ ਇਹਨਾਂ ਦੀ ਐਪਲੀਕੇਸ਼ਨ ਨੂੰ ਆਪਾਂ ਜ਼ਿਆਦਾ ਕੰਸੀਡਰ ਕਰਾਂਗੇ? ਨਹੀਂ, ਬਿਜ਼ਨਸਿਸ ਦੇ ਵਿੱਚ ਕੋਈ ਖਾਸ ਉਹਦੀ ਹੈ ਕਿ ਹਾਂ ਇਕੱਲੇ ਆਹੀ ਬਿਜ਼ਨਸ ਕੰਸੀਡਰ ਕਰਾਂਗੇ ਜਾਂ ਕਿਸੇ ਹੋਰ ਨੂੰ। ਦੇਰ ਆਰ ਲਾਈਕ
ਉਹ ਤੁਸੀਂ ਸਸਕੈਚੁਅਨ ਨੋਮਨੀ ਪ੍ਰੋਗਰਾਮ ਜਾ ਕੇ ਨਾ ਤੁਸੀਂ ਚੈੱਕ ਕਰ ਸਕਦੇ ਹੋ। ਸੋ ਦੇਰ ਇਜ਼ ਮਤਲਬ ਕਿ ਉੱਥੇ ਦੇਰ ਆਰ ਫਿਊ ਸਟਰੀਮਸ ਕਿ ਹਾਂ ਪੁੱਛਦੇ ਨੇ ਕਿ ਤੁਸੀਂ ਪੇਟੈਂਟ ਕਰਾਇਆ, ਥੋੜ੍ਹਾ ਬਿਜ਼ਨਸ ਹੈ ਕਿ ਜਿਵੇਂ ਹੁਣ ਲੈਟਸ ਸੇ ਕਿ ਜਾਂ ਕੋਈ ਹੋਰ ਸਟਰੀਮ ਜਾਂ ਕਿ ਥੋੜ੍ਹਾ ਐਕਸਪੋਰਟ ਇੰਪੋਰਟ ਦਾ ਬਿਜ਼ਨਸ ਹੈਗਾ। ਸੋ ਦੇਰ ਆਰ ਨਿਊਮਰਸ ਥਿੰਗਸ। ਓਕੇ। ਅਤੇ ਤੁਹਾਡਾ ਐਜ਼ ਅ ਲਾਇਰ ਕਰੀਅਰ ਕਾਫੀ ਵਧੀਆ ਜਾ ਰਿਹਾ, ਟੱਚਵੁੱਡ ਇੱਦਾਂ ਹੀ ਰਵੇ ਮੈਂ ਕਹਿੰਦਾ। ਅਤੇ ਮੈਨੂੰ ਹੁਣ ਜਾਣ ਤੋਂ ਪਹਿਲਾਂ ਆਪਾਂ ਐਂਡ ਕਰਦੇ ਥੋੜ੍ਹੀ, ਅਤੇ ਜਾਣ ਤੋਂ ਪਹਿਲਾਂ ਮੈਂ ਤੁਹਾਡੇ ਤੋਂ ਇੱਕ ਦੋ ਚੀਜ਼ਾਂ ਪੁੱਛਣਾ ਚਾਹੂੰਗਾ। ਕਿ ਐਜ਼ ਅ ਲਾਇਰ, ਫਰੈਸ਼ ਲਾਇਰ ਜਿਹੜਾ ਸਟਾਰਟ ਆਊਟ ਕਰਦਾ, ਉਹ ਕਿੰਨਾ ਕੰਪਨਸੇਸ਼ਨ ਅਰਨ ਕਰ ਲੈਂਦਾ ਆਫਟਰ ਡਿਗਰੀ ਇਨ ਕੈਨੇਡਾ? ਇਹ ਡਿਪੈਂਡ ਕਰਦਾ ਹੈ ਜੀ ਤੁਸੀਂ ਇਫ ਯੂ ਹੈਡ ਟੂ ਗਿਵ ਅ ਰੇਂਜ। ਇਟ ਸਟਾਰਟਸ ਫਰੋਮ 70 to 80,000 per year and it can go to whatever. Sky is the limit. Sky is the limit. ਅੱਛਾ ਜੀ, ਠੀਕ ਹੈ। ਅਤੇ ਤੁਸੀਂ ਕੀ ਦੇਖਦੇ ਹੋ ਕਿ ਆਪਣੇ ਜਿਹੜੇ ਇੰਡੀਅਨ ਆ, ਪੰਜਾਬੀ ਆ, ਉਹ ਕਿਹੜੀ ਜ਼ਿਆਦਾ ਚੀਜ਼ਾਂ ਵਿੱਚ ਮਿਸਟੇਕ ਕਰਦੇ ਨੇ, ਜਾਂ ਕੋਈ ਐਡਵਾਈਸ ਦੇਣਾ ਚਾਹੋਗੇ ਤੁਸੀਂ ਇਹਨਾਂ ਨੂੰ? ਦੇਖੋ, ਮੈਂ ਸਭ ਤੋਂ ਪਹਿਲਾਂ ਐਡਵਾਈਸ ਇਹ ਦੇਣਾ ਚਾਹੂੰਗਾ ਕਿ ਹਾਂ ਆਪਾਂ ਲੀਗਲੀ ਆਪਣੇ ਆਪ ਨੂੰ ਆਪਾਂ ਕਿਸੇ ਵੀ ਚੀਜ਼ ਦੇ ਵਿੱਚ ਆਪਾਂ ਕਿਸੇ ਚੀਜ਼ ਨੂੰ ਐਕਸਪਲੋਇਟੇਸ਼ਨ ਜਾਂ ਕਿਸੇ ਵੀ ਚੀਜ਼ ਨੂੰ ਇਲੀਗਲ ਜੇ ਕੋਈ ਚੀਜ਼ ਹੁੰਦੀ ਪਈ ਆ ਆਪਾਂ ਉਹਨੂੰ ਰਿਪੋਰਟ ਕਰੀਏ। ਐਂਡ ਆਪਣੇ ਆਪ ਨੂੰ ਜੇ ਤੁਹਾਨੂੰ ਲੱਗਦਾ ਹੈ ਕਿ ਦੇਖੋ ਅਸੀਂ ਮੇ ਬੀ ਇੱਕ ਚੀਜ਼ 'ਚ ਬੈਟਰ ਹੋਵਾਂਗੇ, ਦੂਜੀਆਂ ਚੀਜ਼ਾਂ ਦੇ ਵਿੱਚ ਮੇ ਬੀ ਅਸੀਂ ਇੰਨਾ ਆਪਣੇ ਆਪ ਨੂੰ ਸਾਡੇ ਕੋਲ ਨਹੀਂ, ਜੋ ਚੀਜ਼ ਤੁਹਾਨੂੰ ਨਹੀਂ ਗੱਲ ਸਮਝ ਜਾਂ ਅਸੀਂ ਜਸਟ ਐਕਸਪਰਟ ਨਹੀਂ ਹੈਗੇ, ਵੀ ਸ਼ੁੱਡ ਟੇਕ ਅ ਪ੍ਰੋਫੈਸ਼ਨਲ ਐਡਵਾਈਸ ਐਂਡ ਐਕਟ ਅਕੋਰਡਿੰਗ। ਸੋ ਮੇਰੀ ਸੁਜੈਸ਼ਨ ਇਹ ਹੋਏਗੀ ਕਿ ਭਾਵੇਂ ਫੀਲਡ ਆਫ ਇਮੀਗ੍ਰੇਸ਼ਨ ਹੈ, ਭਾਵੇਂ ਫੀਲਡ ਆਫ ਕਾਰਪੋਰੇਟ ਹੈ, ਭਾਵੇਂ ਫੀਲਡ ਆਫ ਰੀਅਲ ਅਸਟੇਟ ਹੈਗੀ ਹੈ, ਤੁਸੀਂ ਹਮੇਸ਼ਾ ਐਕਸਪੋਰਟ ਐਡਵਾਈਸ ਲਓ। ਉਹਦੇ ਅਕੋਰਡਿੰਗਲੀ ਆਪਾਂ ਪ੍ਰੋਸੀਡ ਕਰਾਂਗੇ ਤਾਂ ਇਟ ਵਿਲ ਆਲਵੇਜ਼ ਬੀ ਬੈਨੀਫੀਸ਼ੀਅਲ ਟੂ ਯੂ ਇਨ ਲੌਂਗ ਟਰਮ। ਅੱਛਾ ਜੀ, ਠੀਕ ਹੈ। ਅਤੇ ਥੈਂਕ ਯੂ ਤੁਹਾਡਾ ਬਹੁਤ ਪੋਡਕਾਸਟ ਦੇ ਲਈ। ਅੱਜ ਦੀ ਪੋਡਕਾਸਟ ਦੇ ਵਿੱਚ ਮੈਂ ਜ਼ਿਆਦਾ ਇੱਕ ਤਾਂ ਤੁਹਾਡੀ ਸਟਾਰਟਿੰਗ, ਪਹਿਲਾਂ ਤੁਹਾਡੀ ਜਰਨੀ ਬਾਰੇ ਪੁੱਛਿਆ, ਫਿਰ ਉਸ ਤੋਂ ਬਾਅਦ ਆਪਾਂ ਥੋੜ੍ਹਾ ਡਿਸਕਸ ਕੀਤਾ ਕਿ ਇਮੀਗ੍ਰੇਸ਼ਨ ਸਰਵਿਸਿਜ਼ ਦੇ ਰਿਗਾਰਡਿੰਗ ਅਤੇ ਕਿਹੜੇ ਆਪਣੇ ਸਸਕੈਚੁਅਨ ਦੇ ਵਿੱਚ ਹੈਗੇ ਆ। ਰੀਅਲ ਏਸਟੇਟ, ਕਾਰਪੋਰੇਟ ਲਾਅ, ਫੈਮਿਲੀ ਲਾਅ, ਜਿਹੜਾ ਕਿ ਤੁਸੀਂ ਆਪ ਥੋੜ੍ਹਾ ਬਹੁਤ ਹੱਲੇ ਕਰਦੇ ਵੀ ਹੋ, ਨਾਲ ਹੀ ਕਰਦੇ ਹੋ, ਰਾਈਟ? ਉਹਦੇ ਬਾਰੇ ਤਾਂ ਜ਼ਿਆਦਾ ਗੱਲ ਨਹੀਂ ਹੋ ਪਾਈ, ਬਟ ਹੋਪਫੁਲੀ ਸ਼ਾਇਦ ਇਨ ਫਿਊਚਰ ਫਿਰ ਕਦੀ ਭਾਵੇਂ ਕਰ ਲਾਂਗੇ। ਹਾਂਜੀ, ਡੈਡੀਕੇਟਿਡ ਇੱਕ ਪੋਡਕਾਸਟ। ਬਟ ਥੈਂਕ ਯੂ ਤੁਹਾਡਾ ਟਾਈਮ ਦੇਣ ਦੇ ਲਈ, ਅਤੇ ਬਹੁਤ ਵਧੀਆ ਲੱਗਾ ਤੁਹਾਡੇ ਨਾਲ ਪੋਡਕਾਸਟ ਕਰਕੇ। ਥੈਂਕ ਯੂ।